सूही महला पंजवा उमकियो हियो मिलन प्रभ ताई खोजत चरयो देखो प्रिय जाई उमकियो हियो मिलन प्रभ ताई खोजत चरयो देखो प्रिय जाई सुनत संदेश रो प्रिय ग्रह सेज बिछाई ब्रह्म ब्रह्म आयो तौ नदर न पाई किन बिदहियरो तीरे निमानो मिल साजन हाँ तुझ कुर्बानो हरा एका सेज बिछी तन कंता तन सूती पिर सद जागंता पियो मधुरो तन मतवंता तन जागे जे पिर बोलंता पई निरासी बहुत दिन लागे देश दिसंतर मैं सगले जागे खिन रहन ना पामू बिन पग पागे ओए किरपाल प्रभ मिले सुपागे पयो किरपाल सतसंग मिलाया बूझी तपत करें फिर पाया सगल शिंगार हुन मुझे सुहाया कहो नानक गुर परम चुकाया जह देखा तह पिर है भाई खोलियो कपाट ता मन ठहराई जह देखा तह पिर है भाई खोलियो कपाट ता मन ठहराई रहाओ दूजा वाहिगुरु जी का खालसा वाहिगुरु जी की फतेह जुगो जुग अटल शब्द सतगुरु तन तन गुरु ग्रंथ साहिब जी परिपूर्ण अकाल पुरख वाहिगुरु जी दातार सतगुरु दी अपर अपार मेहरामत मनुखी जीवन दियां आ बेशकीमती कड़ियां असी मान रहे हैं जो इस पावन स्थान ते गुरदरबार सजदे ने अज शाम दे दीवान उसी तरह चल रहे ने रहरास ते जाप तो उपरंत हरी जस कीर्तन असी अजे हुणे स्रोत कर रहे से हुणे गुरबाणी व्याख्या दा रोज की तरह समा है शब्द आपने बाणी रूप में सरवण किया है बीते कल यदि तकरीर मीन दी डिस्कशन असी प्रारंभ की सी रहाओ का बंद तो शुरुआती पदा असी विचारते हैं जो समुचा साडा मैसेज से अनवाइंड अप किया सी अज यतन करांगे इस शब्द नू समुचे नू असी विचार सकीए सो जिस तरह कि रहाओ दे पदे तो यह भी मैं बेनती की सी कि अक्सर शब्दों के विच एक रहाओ का बंद होंदा है पर गाहे बगाहे असी कुछ एक्सैप्शनल एग्जाम्पल्स भी देखते हैं जिदे एक तो वध रहाओ दे बंद होंदे ने शब्द दो रहाओ दे पदे ने
एक इज काइंड ऑफ एक क्वेश्चन आ, एक सवाल गुरु साहब ने चुकया है, तो दूसरे चौदह फिर जवाब मुतायत किया है। इस तरह ही है कि एक बड़े सिंपल वे दे नाल असी चीज़ां नूं अंडरस्टैंड कर सकी, ग्रैब कर सकी, उहदे च बात हो रही है। खैर बचन पहले रहा उहदे पदे तो प्रारंभ करते हैं, फिर अगां तोड़ते हैं, तो फिर उहदी एक्सप्लेनेशन असी फरदर लैवल ते समझांगे। साहब जो जिक्र कर रहे ने महाराज जी का पावन वाक, साहब जिक्र कर दे कि ये जो मनुखी जीवन आ ये असी करतार नाल संबंध स्थापित करना है। सो किन बिद हीरो धीरे निमानो, मिल साजन हो तुझ कुरबानो रहाओ। जदों दे नाल इक संबंध स्थापित करना आ, उहदा अहसास साडे जीवन च होए, सांझ हो सके, साडी सही रूप दे च उहदे नाल मुलाकात हो सके, असी उस नूं जीवन दे विच माण सकीए, उहदे लई जदों समझ आई तो उस तो बाद फिर धीरज नहीं बजता। जिवें सपोज करो जिन्नी देर तक किसी चीज़ का नहीं पता, नहीं पता जदों पता लग गया, हुण पेशेंस मेरे कोल नहीं रही, आई एम एक्चुअली गैटिंग आउट ऑफ पेशेंस, आई एम एक्चुअली मैं बड़ा ईगरली उस चीज़ नूं इंजॉय करना चाहुंदा, मानना चाहुंदा हाँ। सो सब जिक्र कर दे उहदा कि हुण किन बिद, किस ढंग दे नाल, बिद दा मतलब ही मैथड हुंदा, तरीका, किस तरीके दे नाल हीरो धीरे निमाणो, इहनू धीरज किवें बचे, पेशेंस किवें करे, ये इंपॉसीबल हो गया मेरे वास्ते। मिल साजन, मेरे कोल ते धीरज नहीं रहा, हुण आई एम लूजिंग माई पेशेंस, आई रियली वॉन्ट टू इंजॉय योर प्रेजेंस, आई रियली वॉन्ट टू इंजॉय योर कंपनी, फॉर ऑल माइटी प्लीज कैन यू ब्लैस मी योर कंपनी, तू तो बख्शिश कर ही सकता है ना, मैं तो धीरज नहीं रख सकता हूँ, पर तू तो नवाज दे मैनू। सो साहब कहते मिल साजन, तू मिलाप दे घर विच आ जा, हाँ तुझ कुरबान, मैं तेरे तो कुरबान जा रहा वा, अपना आपा न्यौछावर करदा आ, मैं समर्पण के रूप में आ गया हाँ। ये बारे बात हुई सी बड़े विस्थार दे विच। हुण जो बचन असी बीते कल विचार रहे सी, उमक्यो ही ओ मिलन प्रभताई, ईगरनैस जिहड़ी है, मुकाह जिहड़ा आ, जिहड़ी क्रेविंग आ तैनू पा सकण दी, जिहड़ी मेरी विश आ, जिहड़ी मेरी वांट आ, दैट इज बियोंड माई कंट्रोल ना, उमक्यो ही ओ, उछाल आ गया, जिवें दरिया च कोई उची उफलदी इस तरीके दे नाल। सो हालत मेरी बन गई, उमक्यो ही ओ मिलन प्रभ ताए, तैनू मिलाप वास्ते, खोजत चरियो पिरे देखूं पिरे जाए, तो उहदे लई फिर मैं ठहरिया नहीं, बैठा नहीं, जिवें मैं बिनती कीती तो उहदे नूं भुख लगी होए, किसी चीज़ की तड़पना होए, वह आराम नाल नहीं बह सकता, वह फिर उहदे उहनूं लभण वास्ते एफर्ट पाउंदा आ, यतन करदा आ। सो जदों बंदा स्पिरिचुअली इस लैवल ते आ जाए कि यस आई फाइंड आउट दिस इज एक्चुअली द पर्पज ऑफ माई लाइफ एंड आई हैव वेरी एक्चुअली यू कैन से लिमिटेड टाइम to go there to achieve it. So after that kind of person cannot actually delay anymore. Definitely that person will actually put 100% effort to get there, to attain the real purpose. So Maharaj is saying khojat charyo, hun main khojan vaste jehda hai ga jivein chadhai kar di di hai, bhav main raat din hun effort pa reha, khoji ban gaya ha, dekhyo pire jaye। इन्हों हम थोड़ा जि इस लैवल से देखना, साड़ी जी जर्नी है स्पिरिचुअल साइड पर, रूहानी अध्यात्मक तल पर मैं गल कराँगा, स्टैप्स ने, उदे कुछ पड़ा ने, इन असं स्टेट ऑफ माइंड भी कह सकते हैं, स्टेट ऑफ स्पिरिचुअलिटी भी कह सकते हैं। तो इन गुरु ग्रंथ साहब ने बहुत मतलब जिन्हों कहा जाए कि बड़े सफिस्टिकेटड वे दे नाल, बड़े वक्रे वक्रे मतलब बखानता दे ढंग विच लिया के सानू बयान किया है। जिवें लेट मी गिव द एग्जाम्पल फ्रॉम जपजी साहब, वैन वी रिसाइड जपजी साहब, इन जपजी साहब बाणी महाराज इज गिविंग अस एट द एंड ऑफ पार्ट ऑफ दैट बाणी, पंज खंड, फाइव स्टेजिज ऑफ आवर स्पिरिचुअल बैटरमेंट। वो जिहड़ी पहला लैवल आ वह है धर्म खंड, एक इहनू असीं कहिंदे आ स्टेज ऑफ अवेयरनैस, अजे कितें पहुंचे नहीं, कितें कुछ होया नहीं, मिले नहीं, पर अवेयरनैस हो गई,
ਇਹ ਕਾਇੰਡ ਆਫ ਇਹ ਇੱਥੇ ਜਾ ਕੇ ਫਿਰ ਬੰਦੇ 'ਚ ਇੱਕ ਖਾਹਿਸ਼ ਸਹੀ ਰੂਪ 'ਚ ਪਨਪਦੀ ਹੈ, ਪੈਦਾ ਹੁੰਦੀ ਹੈ। ਇਹ ਧਰਮਖੰਡ ਦੀ ਅਵਸਥਾ ਆ। ਅਤੇ ਇਹ ਅਵਸਥਾ ਕਿਸੇ ਅੰਦਰ ਵੀ ਹੋ ਸਕਦੀ ਹੈ, ਕੋਈ ਇੰਡੀਵਿਜੁਅਲ ਜਿਹੜਾ ਹੈਗਾ ਇਹਨਾਂ ਅਵਸਥਾ ਨੂੰ ਮਾਣ ਸਕਦਾ ਆ। ਮੈਂ ਤਾਂ ਕਈ ਵਾਰੀ ਮਾਫ਼ੀ ਮੰਗਦੇ ਲਫ਼ਜ਼ ਕਹਿੰਦਾ, ਜਿਹੜੇ ਲੋਕ ਡੇਰਿਆਂ ਅਤੇ ਡੇਰੇਦਾਰਾਂ ਦੇ ਮਗਰ ਤੁਰ ਪੈਂਦੇ ਨੇ, ਜਿਹੜੇ ਵੱਖਰੇ ਵੱਖਰੇ ਐਕਸਪਲੋਇਟ ਹੁੰਦੇ ਨੇ ਕਈ ਲੈਵਲ 'ਤੇ, ਕਈ ਵਾਰ ਅਸੀਂ ਉਹਨਾਂ ਨੂੰ ਭੇਡਾਂ ਵੀ ਕਹਿ ਦਿੰਦੇ ਹਾਂ, ਕਈ ਵਾਰ ਅਸੀਂ ਉਹਨਾਂ ਨੂੰ ਬੜਾ ਬੜੇ ਨਾਂ ਦਿੰਦੇ ਹਾਂ ਇਸ ਤਰੀਕੇ ਦੇ ਨਾਲ ਵੀ ਇਹ ਲੋਕ ਮੂਰਖ ਨੇ, ਅਮੂੜ ਨੇ। ਪਰ ਇੱਕ ਚੀਜ਼ ਤਾਂ ਮੰਨਣੀ ਪਏਗੀ ਨਾ, ਵੀ ਦੇ ਆਰ ਲੁਕਿੰਗ ਫਾਰ ਸਮਥਿੰਗ, ਦੇ ਆਰ ਸੀਕਰ ਆਫ ਸਮਥਿੰਗ, ਦੈਟਸ ਵਾਈ ਦੇ ਆਰ ਪੁਟਿੰਗ ਦੇਅਰ ਐਨਰਜੀ ਟੂਵਰਡ ਦੈਟ ਸਾਈਡ। ਹਾਂ, ਉਹਦੇ 'ਚ ਵੱਖਰੀ ਗੱਲ ਆ ਕਿ ਉਹਨਾਂ ਦੀ ਖੋਜ ਜਿਹੜੀ ਹੈ ਉਹ ਧਰਮਖੰਡ ਤੋਂ ਸ਼ੁਰੂ ਹੋ ਕੇ ਗਿਆਨ ਖੰਡ 'ਚ ਕਨਵਰਟ ਨਹੀਂ ਹੋਈ। ਦੇ ਗੈਟ ਲੋਸ ਸਮਵੇਅਰ ਐਲਸ, ਕਿਉਂਕਿ ਜਦੋਂ ਮੈਨੂੰ ਕਿਸੇ ਚੀਜ਼ ਦੀ ਇੱਛਾ ਆ ਅਤੇ ਉਸ ਇੱਛਾ ਦੀ ਪੂਰਤੀ ਵਾਸਤੇ ਭਾਈ ਇਨਫੋਰਮੇਸ਼ਨ ਤਾਂ ਪ੍ਰੋਪਰ ਚਾਹੀਦੀ ਹੈ ਨਾ, ਨੌਲੇਜ ਤਾਂ ਪ੍ਰੋਪਰ ਚਾਹੀਦੀ ਹੈ ਨਾ। ਮੈਂ ਹੁਣ ਪਾਣੀ ਦੀ ਇੱਛਾ ਰੱਖਦਾ ਹਾਂ ਅਤੇ ਮੈਨੂੰ ਪਾਣੀ ਪਿਆਸ ਦਾ ਵੀ ਪਤਾ ਹੋਵੇ ਅਤੇ ਪਾਣੀ ਦਾ ਵੀ ਪਤਾ ਹੋਵੇ, ਅਦਰਵਾਈਜ਼ ਕੀ ਹੋਏਗਾ? ਪਿਆਸ ਦਾ ਨਹੀਂ, ਕਈ ਵਾਰ ਹੁੰਦਾ ਲੋਕ ਬਿਮਾਰ ਹੋ ਜਾਂਦੇ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਮਾਫ਼ੀ ਮੰਗਾਂਗਾ ਮੈਂ ਸਰ, ਲੈਟ ਮੀ ਐਕਚੁਅਲੀ ਗਿਵ ਯੂ ਸਿੰਪਲ ਐਗਜ਼ਾਮਪਲ। ਅੱਜ ਘਰਾਂ ਥਾਵਾਂ 'ਤੇ ਤੁਸੀਂ ਦੇਖਦੇ ਹੋ ਅਤੇ ਕੁਝ ਸਟੱਡੀ ਵਿੱਚੋਂ ਚੀਜ਼ਾਂ ਆਈਆਂ, ਕੁਝ ਚੀਜ਼ਾਂ ਪਰਸਨਲ ਐਕਸਪੀਰੀਅੰਸ ਕੀਤੀਆਂ ਹੌਲੀ ਹੌਲੀ ਕਰਕੇ। ਖਾਸ ਕਰਕੇ ਜਦੋਂ ਬੱਚਾ ਭੁੱਖਾ ਆ ਅਤੇ ਉਹ ਨੈਗਿੰਗ ਕਰਦਾ, ਰੋਂਦਾ ਆ, ਉਹ ਮਾੜੀ ਮਾੜੀ ਗੱਲ ਦੇ ਉੱਤੇ ਆਊਟ ਆਫ ਕੰਟਰੋਲ ਹੋ ਜਾਂਦਾ, ਇਮੋਸ਼ਨ ਨੂੰ ਕੰਟਰੋਲ ਨਹੀਂ ਕਰ ਪਾਉਂਦਾ, ਅਤੇ ਟੋਪ ਆਫ ਦੈਟ ਤੁਸੀਂ ਉਹਦੇ ਨਾਲ ਆਰਗੂਮੈਂਟ ਕਰਨ ਲੱਗ ਜਾਓ, ਹੋਏਗਾ ਕਿ ਦਾ ਹੋਲ ਫਾਇਰ ਇਜ਼ ਗੋਇੰਗ ਟੂ ਬੀ ਆਊਟ ਆਫ ਕੰਟਰੋਲ ਐਂਡ ਯੂ ਐਂਡ ਯੂਅਰ ਕਿਡ ਇਜ਼ ਗੋਇੰਗ ਟੂ ਮੇਕ ਏ ਬਿਗ ਮੈਸ। ਇਹਦਾ ਮੇਨ ਜਿਹੜਾ ਉੱਥੇ ਜਾ ਕੇ ਹੈ ਬੱਚਾ ਤਾਂ ਬੱਚਾ ਆ, ਉਹਨੂੰ ਇਹ ਨਹੀਂ ਪਤਾ ਮੈਂ ਐਵੇਂ ਫੀਲ ਕਿਉਂ ਕਰ ਰਿਹਾ ਵਾਂ। ਕਿਉਂ? ਕਿਉਂਕਿ ਭੁੱਖ ਲੱਗੀ ਹੈ। ਹੁਣ ਨੂੰ ਖਾਣ ਨੂੰ ਮਿਲੇ ਪ੍ਰੋਪਰਲੀ, ਪ੍ਰੋਪਰਲੀ ਖਾਣ ਨੂੰ ਮਿਲੇ, ਮੋਟੈਬਲਿਜ਼ਮ ਪ੍ਰੋਪਰਲੀ ਵਰਕ ਕਰੇ, ਐਨਰਜੀ ਲੈਵਲ ਠੀਕ ਹੋਵੇ, ਮਾਇੰਡ ਜਿਹੜਾ ਹੈਗਾ ਉਹ ਸਹੀ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦੇਗਾ, ਉਹੀ ਬੱਚਾ ਟੋਟਲੀ ਡਿਫਰੈਂਟ ਹੋਏਗਾ। ਫਿਰ ਉਹਨੂੰ ਪਤਾ ਹੋਣਾ ਚਾਹੀਦਾ, ਪਰ ਰੀਜ਼ਨ ਇਹ ਹੈ ਜੇ ਇੰਨਾ ਪਤਾ ਫਿਰ ਬੱਚਾ ਕਾਹਦਾ ਆ, ਇਹ ਤਾਂ ਵੱਡਿਆਂ ਨੂੰ ਨਹੀਂ ਪਤਾ ਲੱਗਦਾ। ਕਈ ਵਾਰ ਵੱਡਾ ਬੰਦਾ ਜਿਹੜਾ ਆ ਉਹ ਖਾਲੀ ਪੇਟ ਆ, ਭੁੱਖ ਲੱਗੀ ਹੈ, ਸਵੇਰ ਦਾ ਕਿਤੇ ਬਿਜ਼ੀ ਸੀਗਾ, ਖਾ ਨਹੀਂ ਪਾਇਆ, ਘਰ ਆਇਆ, ਕਿਸੇ ਨੇ ਕੋਈ ਗੱਲ ਕਹੀ, ਇੱਕਦਮ ਭ੍ਰਸ਼ਟ ਹੋ ਗਿਆ ਅਤੇ ਲੈਵਲ 'ਤੇ। ਤੁਸੀਂ ਦੇਖਿਆ ਹੋਣਾ, ਇਹ ਸਟੱਡੀਜ਼ ਦੱਸਦੀਆਂ ਨੇ 90% ਤੋਂ ਵੱਧ ਝਗੜੇ ਭੁੱਖੇ ਪੇਟ ਹੁੰਦੇ ਨੇ। ਮੈਨ ਪੀਪਲ ਆਰ ਐਕਚੁਅਲੀ ਹੰਗਰੀ, ਦੇ ਆਰ ਨੋਟ ਜਸਟ ਹੰਗਰੀ, ਦੇ ਆਰ ਆਲਸੋ ਐਂਗਰੀ, ਐਂਡ ਵੰਸ ਦੇ ਆਰ ਐਂਗਰੀ ਦੇ ਡੋਂਟ ਨੋ ਹਾਊ ਟੂ ਕੰਟਰੋਲ ਦੇਅਰ ਐਂਗਰ, ਐਂਡ ਟੋਪ ਆਫ ਦੈਟ ਹੰਗਰ ਇਜ਼ ਪੁਸ਼ਿੰਗ, ਐਕਚੁਅਲੀ ਦੇ ਆਰ ਗਿਵਿੰਗ ਦੈਟ ਕਾਇੰਡ ਆਫ, ਜਿਹੜੀ ਉਹਨਾਂ ਦੇ 'ਚ ਕਰੇਵਿੰਗ ਹੈ ਕਿਸੇ ਚੀਜ਼, ਦੈਟ ਇਜ਼ ਗਿਵਿੰਗ ਦੈਮ ਐਕਚੁਅਲੀ ਹਾਰਟ ਟਾਈਮ। ਸੋ ਇੱਥੇ ਜਾ ਕੇ ਜਿਵੇਂ ਬੰਦੇ ਦੇ ਜੀਵਨ ਦੇ ਵਿੱਚ ਵੀ ਹੈ, ਬੰਦਾ ਲੱਭ ਕੀ ਰਿਹਾ ਆ, ਬੰਦਾ ਕਿਸੇ ਕੋਲ ਰੁਜ਼ਗਾਰ ਨਹੀਂ, ਤੜਪ ਰਿਹਾ ਕੋਈ ਬੰਦਾ, ਮੰਨਣ ਵਾਲੀ ਗੱਲ ਹੈ ਕਿਸੇ ਕੋਲ ਘਰ ਨਹੀਂ ਰਹਿਣ ਵਾਸਤੇ, ਮੰਨਣ ਵਾਲੀ ਗੱਲ ਹੈ ਕਿਸੇ ਕੋਲ ਕੋਈ ਪੁੱਛ ਪੜਤਾਲ ਵਾਲਾ ਭੈਣ ਭਰਾ ਸੱਜਣ ਮਿੱਤਰ ਬੱਚਾ ਆਲੇ ਦੁਆਲੇ ਕੋਈ ਜੀ ਆਜੰਤ ਨਹੀਂ, ਮੰਨਣ ਵਾਲੀ ਗੱਲ ਹੈ, ਜਿਹਦੇ ਕੋਲ ਸਾਰਾ ਕੁਛ ਹੀ ਹੈ ਉਹ ਕਿਉਂ ਤੜਪ ਰਿਹਾ? ਉਹਦੀ ਜ਼ਿੰਦਗੀ 'ਚ ਕਿਉਂ ਨਹੀਂ ਸ਼ਾਂਤੀ? ਉਹਨੂੰ ਕਿਉਂ ਨਹੀਂ ਟਕਾ? ਜਿਹਦੀ ਹੈਲਥ ਵੀ ਠੀਕ ਹੈ, ਹੈਲਦੀ ਹੈ ਬਿਲਕੁਲ ਪੂਰੀ ਤਰ੍ਹਾਂ, ਰਿਲੇਸ਼ਨਸ਼ਿਪਸ ਹੈਗੀਆਂ ਨੇ, ਕੋਈ ਪ੍ਰੋਬਲਮ ਨਹੀਂ ਹੈਗੀ, ਦੈਨ ਵਾਈ ਐਕਚੁਅਲੀ ਦੈਟ ਪਰਸਨ ਇਜ਼ ਸਫਰਿੰਗ? ਹੁਣ ਇੱਥੇ ਜਿਹੜੀ ਬਾਤ ਆ, ਮੰਨਣਾ ਪਏਗਾ ਦੇਰ ਇਜ਼ ਸਮ ਕਾਇੰਡ ਆਫ ਡੀਪ ਇਸ਼ੂਜ ਵਿਚ ਵੀ ਆਰ ਨੋਟ ਅਵੇਅਰ ਅਬਾਊਟ ਇਟ। ਸੋ ਆਹ ਜਿਹੜੀ ਚੀਜ਼ ਆ, ਇਹ ਚੀਜ਼ ਨੂੰ ਜਦੋਂ ਬੰਦਾ ਥੋੜ੍ਹਾ ਬਹੁਤਾ ਕਿਤੇ ਕਾਊਂਟਰ ਕਰਦਾ, ਇਹ ਹੈ ਅਵੇਅਰਨੈਸ ਆ ਜਾਣੀ, ਵਟ ਆਈ ਐਮ ਲੁਕਿੰਗ ਇਨ ਦਿਸ ਵਰਲਡ। ਜਦੋਂ ਇਸ ਲੈਵਲ 'ਤੇ ਅਵੇਅਰਨੈਸ ਆ ਗਈ, ਫਿਰ ਬੰਦੇ ਨੂੰ ਪਰਪਜ਼ ਪਤਾ ਲੱਗਦਾ ਆ। ਇਹ ਧਰਮਖੰਡ ਹੈ, ਪਹਿਲੀ ਸਟੇਜ ਆ। ਇਹ ਸਟੇਜ ਪ੍ਰੋਪਰ ਅਵੇਅਰਨੈਸ ਆ ਜਾਏ, ਬੰਦਾ ਲੱਭ ਤੇ ਰਿਹਾ, ਖੋਜ ਤੇ ਰਿਹਾ, ਪਰ ਉਹਨੂੰ ਇਹ ਨਹੀਂ ਪਤਾ ਖੋਜ ਕੀ ਰਿਹਾ ਵਾ, ਖੋਜਣ ਕੁਝ ਹੋਰ ਤੁਰਿਆ ਸੀ, ਪਹੁੰਚ ਕਿਤੇ ਹੋਰ ਗਿਆ। ਡੇਰੇਦਾਰੀਆਂ 'ਚ ਫਸੇ ਹੋਏ ਹਜ਼ਾਰਾਂ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਲੋਕ, ਤੁਸੀਂ ਦੇਖੋ ਉੱਥੇ ਕਿਵੇਂ ਆਪਣੀ ਜ਼ਿੰਦਗੀ ਡੈਡੀਕੇਟ ਕਰ ਦਿੰਦੇ ਕਿਸੇ ਸਕੂਲ ਆਫ ਥਾਟ ਨੂੰ। ਤੁਸੀਂ ਕੀ ਸੋਚਦੇ ਹੋ ਉਹਨਾਂ ਦੇ ਸਮਰਪਣ 'ਚ ਕੋਈ ਕਮੀ ਹੈ? ਕੁਰਬਾਨ ਜਾਣ ਲਈ ਤਿਆਰ ਬੈਠੇ ਨੇ। ਪਰ ਮੁਸ਼ਕਲ ਕੀ ਹੋਈ? ਜਿਹੜਾ ਵੈਰੀ ਪ੍ਰਾਇਮਰੀ ਸਟੇਜ ਦੇ ਉੱਤੇ, ਵੈਰੀ ਫਸਟ ਸਟੇਜ ਦੇ ਉੱਤੇ
ਜਿਹੜਾ ਕੰਮ ਹੋਣਾ ਸੀ ਗਿਆਨ ਖੰਡ ਦੇ ਨੇੜੇ ਜਾ ਕੇ ਉਹ ਨਾ ਹੋ ਪਾਇਆ। ਜਿਸ ਇਹ ਇਹ ਇੱਕ ਕਰਤਾਰੀ ਕੁਦਰਤ ਦੀ ਨਵਾਜਿਸ਼ ਵੀ ਹੈ। ਵੈਸੇ ਬਸ਼ਬਦ ਇੱਥੇ ਜਾ ਕੇ ਸਭ ਮੁੱਕਦੇ ਨੇ, ਪਰ ਇਹ ਵੀ ਹੈ। ਮੈਂ ਇਗਜ਼ਾਮਪਲ ਦੇਣ ਲੱਗਾ ਹੁਣ। ਗੁਰੂ ਅੰਗਦ ਮਹਾਰਾਜ ਦੂਸਰੇ ਪਾਤਸ਼ਾਹ ਸਤਿਗੁਰੂ ਪਾਤਸ਼ਾਹ ਜਦੋਂ ਗੁਰੂ ਨਾਨਕ ਸਾਹਿਬ ਕੋਲ ਆਏ ਨੇ, ਉਸ ਦਿਨ ਉਹ ਗੁਰੂ ਨਾਨਕ ਸਾਹਿਬ ਕੋਲ ਆਉਣ ਲਈ ਘਰੋਂ ਨਹੀਂ ਸੀ ਤੁਰੇ। ਨਾ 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 ਘਰੋਂ ਤਾਂ ਉਹਨਾਂ ਨੇ ਜਵਾਲਾ ਦੇਵੀ ਦੇ ਮੰਦਰਾਂ ਨੂੰ ਜਾਣਾ ਸੀਗਾ। ਉਹ ਤਾਂ ਹੋਇਆ ਇਹ ਕਿਉਂਕਿ ਪਤਾ ਕੁਝ ਇਸ ਰੂਪ ਦੇ ਵਿੱਚ ਲੱਗਾ ਸੀਗਾ ਕਿ ਬੀਬੀ ਸਤ ਵਿਰਾਈ ਤੋਂ, ਭਾਈ ਜੋਧ ਤੋਂ ਗੁਰੂ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਕੁਝ ਮੈਸੇਜ ਆਇਆ ਸੀਗਾ, ਅਤੇ ਉਹ ਮੈਸੇਜ ਅੰਦਰ ਇੰਨਾ ਅਪੀਲਿੰਗ ਸੀਗਾ, ਸੋਚਿਆ ਜਾਣਾ ਆ ਰਸਤੇ 'ਚ ਹੋ ਕੇ ਜਾਵਾਂ, ਮਿਲ ਕੇ ਜਾਵਾਂਗਾ। ਖੋਜ ਖੋਜ ਤੇ ਚਰਿਓ, ਇਹ ਹੈ ਖੋਜ। ਜਦੋਂ ਕੋਈ ਬੰਦਾ ਸੀਕਰ ਹੋਏ ਤਾਂ ਉਹਨੂੰ ਲੱਗਦਾ ਵੀ ਚਲੋ ਸ਼ਾਇਦ ਇੱਥੋਂ ਲੱਭ ਜੇ ਕੁਝ ਲੈ ਲੈਂਦੇ ਹਾਂ ਥੋੜ੍ਹਾ ਜਿਹਾ। ਇਹ ਜਿਹੜੀ ਅਵਸਥਾ ਆ, ਇੱਥੇ ਕਿਤੇ ਇਹੋ ਜਿਹੀ ਖੋਜ ਅਵਸਥਾ ਦੇ ਵਿੱਚ ਕੋਈ ਸਹੀ ਮਾਸਟਰ ਮਿਲ ਜੇ, ਉਂਗਲ ਫੜਾ ਦੇ ਆਪਣੀ। ਬਾਬਾ ਜੀ ਨੇ ਤਾਂ ਫਿਰ ਕਮਾਲ ਹੀ ਕਰ ਦਿੱਤੀ ਨਾ, ਬਾਬਾ ਜੀ ਨੇ ਤਾਂ ਘੋੜੇ ਦੀ ਵਾਗ ਹੀ ਫੜ ਲਈ। ਇਹਨੂੰ ਜਿਹਦੀ ਵਾਗ ਹੀ ਗੁਰੂ ਨਾਨਕ ਸਾਹਿਬ ਫੜ ਲਏ ਘੋੜੇ ਦੀ, ਅਤੇ ਹੁਣ ਉਹ ਜਾਏਗਾ ਕਿੱਥੇ? ਉਹ ਤਾਂ ਫਿਰ ਗੁਰੂ ਨਾਨਕ ਦੇ ਘਰ ਹੀ ਜਾਏਗਾ ਨਾ। ਅਤੇ ਬਾਬਾ ਜੀ ਨੇ ਬਣਾ ਵੀ ਬਿਲਕੁਲ ਲਹਿਣਾ ਦਿੱਤਾ, ਕਿਹਾ ਤਾਂ ਲੈਣ ਆ ਗਿਆ, ਘੋੜੇ 'ਤੇ ਚੜ੍ਹ ਕੇ ਆਇਆ ਭਾਈ, ਤੁਸੀਂ ਸਾਰੀਆਂ ਸਾਖੀਆਂ ਸੁਣੀਆਂ ਉਸ ਰੂਪ ਦੇ 'ਚ। ਸੋ ਦੈਟ ਇਜ਼, ਇਹ ਇੱਕ ਤਰ੍ਹਾਂ ਦੇ ਨਾਲ ਇੱਕ ਬੜਾ ਡੀਪ ਹਿਡਨ ਮੀਨਿੰਗ ਵੀ ਇਹਦੇ ਵਿੱਚ ਪਿਆ ਹੋਇਆ। ਸਭ ਜ਼ਿਕਰ ਕਰਦੇ ਜਦੋਂ ਉਮਕਾ ਅੰਦਰ ਪੈਦਾ ਹੋ ਗਿਆ ਨਾ, ਤਾਂ ਫਿਰ ਮੈਂ ਢੋਰਾ ਨਹੀਂ ਬਣਿਆ। ਨੋ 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 ਨੋ, ਮੈਂ ਇਸ ਤਰ੍ਹਾਂ ਨਹੀਂ ਕਿ ਜਿੰਨੇ ਗੱਲੀ ਬਾਤੀ ਲਾਇਆ ਤਾਂ ਮੈਂ ਤੁਰ ਪਿਆ, ਨਾ ਨਾ, ਮੈਂ ਖੋਜਤ ਚਰਿਓ, ਮੈਂ ਢੁੰਡਾਊ ਬਣ ਗਿਆ। ਆਈ ਰੀਅਲੀ ਵਾਂਟ ਟੂ ਐਕਚੁਅਲੀ ਇੰਜੋਏ ਦ ਵਨਨੈਸ ਵਿਦ ਆਲ ਮਾਈਟੀ ਅਕਾਲ ਪੁਰਖ ਵਾਹਿਗੁਰੂ। ਸੋ ਦੈਟਸ ਵਾਈ ਖੋਜਤ ਚਰਿਓ, ਐਂਡ ਵਨ ਲਾਈਨ ਇਜ਼ ਟੋਟਲੀ ਕਲੀਅਰ ਇਨ ਮਾਈ ਮਾਈਂਡ, ਦੇਖੋ ਪਿਰੇ ਜਾਈ। ਮੈਂ ਪਤੀ ਨੂੰ ਮਿਲਣਾ ਆਪਣੇ ਨੂੰ, ਪਿਰ ਨੂੰ ਮਿਲਣਾ ਆਪਣੇ, ਉਸ ਤੋਂ ਬਿਨਾਂ ਮੇਰਾ ਟਿਕਾਣਾ ਕੋਈ ਨਹੀਂ ਗਾ। ਅਗਲਾ ਬਚਨ ਹੈ, ਸੁਨਤ ਸੰਦੇਸ਼ਰੋ ਪ੍ਰਗ੍ਰਹਿ ਸੇਜ ਵਿਛਾਈ। ਅਜੇ ਮਿਲਾਪ ਨਹੀਂ ਹੋਇਆ ਪਰ ਸੰਦੇਸ਼ ਆਉਣੇ ਸ਼ੁਰੂ ਹੋ ਗਏ। ਸੰਦੇਸ਼ ਕੀ ਹੁੰਦੇ ਨੇ? ਇਹਨੂੰ ਇਸ ਤਰ੍ਹਾਂ ਜਾਣੋ ਕਿ ਨਾ, ਤੁਹਾਡੀ ਜਿਹੜੀ ਇੰਟੋਨੇਸ਼ਨ ਹੁੰਦੀ ਹੈ ਤੁਹਾਨੂੰ ਬਹੁਤ ਕੁਝ ਦੱਸਣਾ ਸ਼ੁਰੂ ਕਰ ਦਿੰਦੀ ਹੈ। ਇਟਸ ਰਿਐਲਿਟੀ, ਬੰਦੇ ਨੂੰ ਪਤਾ ਲੱਗ ਜਾਂਦਾ ਸਾਰੇ ਕਾਸੇ ਦਾ। ਇਵੇਂ ਤੁਸੀਂ ਕਈ ਵਾਰ ਘਰ ਦੇ ਵਿੱਚ ਕੋਈ ਗੜਬੜ ਹੋਏ, ਕੋਈ ਤੁਹਾਨੂੰ ਮੈਸੇਜ ਮਿਲੇ ਦੁਪਹਿਰ ਬਾਅਦ ਕੋਈ ਗੜਬੜ ਹੋ ਗਈ, ਤਾਂ ਬੰਦਾ ਕਹਿੰਦਾ ਮੈਨੂੰ ਸਵੇਰ ਦੀ ਖੜਕ ਰਹੀ ਸੀ, ਮੈਨੂੰ ਲੱਗ ਰਿਹਾ ਸੀਗਾ ਵੀ ਅੱਜ ਕੁਛ ਗੜਬੜਿਆ। ਇਹ ਕੀ ਹੈ? ਐਕਚੁਅਲੀ ਤੁਹਾਨੂੰ ਕੁਛ ਮੈਸੇਜ ਆ ਰਿਹਾ, ਹਾਂ ਤੁਸੀਂ ਰੀਡ ਨਹੀਂ ਕਰ ਸਕਦੇ, ਤੁਸੀਂ ਉਹਨੂੰ ਡੀਕੋਡ ਨਹੀਂ ਕਰ ਸਕਦੇ, ਤੁਸੀਂ ਪੜ੍ਹ ਨਹੀਂ ਸਕਦੇ, ਦੈਟਸ ਅ ਡਿਫਰੈਂਟ ਸਟੋਰੀ, ਬਟ ਮਦਰ ਨੇਚਰ ਦਾ ਲਾਅ ਆ ਪੂਰੀ ਤਰ੍ਹਾਂ। ਤੁਸੀਂ ਇਸ ਤਰ੍ਹਾਂ ਜਾਣੋ, ਮੀਂਹ ਪੈਣਾ ਆ, ਮੀਂਹ ਪੈਣ ਤੋਂ ਪਹਿਲਾਂ ਹਵਾ ਚੱਲਦੀ ਹੈ, ਬੱਦਲ ਆਉਂਦੇ ਨੇ, ਫਿਰ ਹੌਲੀ ਫਿਰ ਇੱਕ ਪੂਰਾ ਇਨਵਾਇਰਮੈਂਟ ਬਣ ਕੇ ਫਿਰ ਬਰਸਾਤ ਹੁੰਦੀ ਹੈ। ਇੱਕ ਬਰਸਾਤ ਦੀ ਜਿਹੜੀ ਇੱਕ ਪੂਰਾ, ਉਸ ਤੋਂ ਪਹਿਲਾਂ ਪੂਰਾ ਇਨਵਾਇਰਮੈਂਟ ਬਿਲਡ ਹੁੰਦਾ ਹੈ। ਇੱਥੇ ਕਿਹਾ ਸੁਨਤ ਸੰਦੇਸ਼ਰੋ, ਸੁਨੇਹੇ ਆਉਣੇ ਸ਼ੁਰੂ ਹੋ ਗਏ। ਆਈ ਐਮ ਰਿਸੀਵਿੰਗ ਸਮ ਕਾਇੰਡ ਆਫ ਮੈਸੇਜਿਸ, ਯੈਸ, ਵਾਹਿਗੁਰੂ ਦੂਰ ਨਹੀਂ ਗਾ, ਮੇਰੇ ਅੰਗ ਸੰਗ ਹੈ, ਮੈਨੂੰ ਨਵਾਜੇਗਾ। ਉਹਦੇ ਵਾਸਤੇ ਪ੍ਰੇ ਗ੍ਰਹਿ ਸੇਜ ਵਿਛਾਈ, ਮੈਂ ਹਿਰਦੇ ਘਰ 'ਚ ਸੇਜਾ ਵਿਛਾਉਣੀ ਸ਼ੁਰੂ ਕਰ ਦਿੱਤੀ। ਰਬਿੰਦਰ ਮਸਰੂਰ ਨਾਂ ਸ਼ਾਇਦ ਸੁਣਿਆ ਹੋਏ, ਦਿਲ ਪੀੜ ਤੋਂ ਲੁਕਾ ਕੇ ਨੈਣੀ ਛੁਪਾ ਕੇ ਪਾਣੀ, ਗੁਜਰੀ ਦੇ ਪੋਤਿਆਂ ਦੀ ਸੁਣਿਓ ਜਰਾ ਕਹਾਣੀ। ਉਹ ਕਲਮ ਰਬਿੰਦਰ ਮਸਰੂਰ ਬਹੁਤ ਕਮਾਲ ਦੀਆਂ ਕਈ ਵਾਰੀ ਚੀਜ਼ਾਂ ਲਿਖਦੇ ਹੋ, ਮੈਨੂੰ ਪੜ੍ਹਾਇਆ ਉਹਨਾਂ ਨੇ, ਪ੍ਰੋਫੈਸਰ ਰਹੇ ਸਾਡੇ ਉਹ, ਅਤੇ ਉਹ ਇੱਕ ਜਗ੍ਹਾ ਲਿਖਦੇ ਕਹਿੰਦੇ ਵੀ ਅਸੀਂ ਕਹਿੰਦੇ ਤਾਂ ਹਾਂ ਰੱਬ ਰੱਬ, ਪਰ ਇਹ ਸੋਚੋ, ਕਹਿੰਦੇ ਮੇਰੀ ਤੇ ਅਰਦਾਸ, ਮੈਂ ਤਾਂ ਆਪਣੇ ਆਪ ਨੂੰ ਸਮਝਾਉਂਦਾ ਵੀ ਮੈਂ ਆਪਣੇ ਘਰ ਨੂੰ ਉਹਦੇ ਰਹਿਣ ਦੇ ਕਾਬਲ ਬਣਾਵਾਂ, ਮੈਂ ਆਪਣੇ ਘਰ ਨੂੰ ਉਹਦੇ ਰਹਿਣ ਦੇ ਕਾਬਲ ਬਣਾਵਾਂ, ਉਹ ਤਰੁੱਠ ਕੇ ਮੇਰੇ ਘਰ ਆਵੇ ਨਾ ਆਵੇ, ਇਹਦੀ ਮਰਜ਼ੀ ਉਹਦੀ ਹੈ ਨਾ। ਪਰ ਜੇਕਰ ਉਹਦੇ ਮਨ ਵਿੱਚ ਆ ਜਾਏ ਵੀ ਚੱਲ ਅੱਜ ਉਹਦੇ ਘਰ ਜਾ ਕੇ ਰਾਤ ਗੁਜ਼ਾਰਨੀ ਹੈ, ਉਹ ਆ ਕੇ ਮੇਰਾ ਬੂਹਾ ਖੜਕਾ ਦੇ, ਮੇਰਾ ਘਰ ਹੀ ਕਾਬਲ ਨਾ ਹੋਏ, ਮੇਰੇ ਘਰ ਬਿਠਾਉਣ ਲਈ ਜਗ੍ਹਾ ਹੀ ਨਾ ਹੋਏ ਉਹਨੂੰ, ਮੇਰੇ ਘਰ ਕੋਈ ਇਹੋ ਜਿਹਾ, ਮਤਲਬ ਘਰ ਨੂੰ ਤਾਂ ਕਾਬਲ ਬਣਾਵਾਂ ਨਾ ਮੈਂ। ਗ੍ਰਹਿ ਸੇਜ ਵਿਛਾਈ, ਦੇਖੋ ਬਾਹਰੋਂ ਤਾਂ ਅਸੀਂ ਸਾਰੇ ਥੋੜ੍ਹੇ ਬਹੁਤੇ ਚਿਕਨੇ ਚੋਪੜੇ ਲੱਗਦੇ ਹਾਂ, ਠੀਕ ਹੈ, ਚੰਗੀ ਗੱਲ ਆ, ਪਰ ਜੰਦਰੋਂ ਵੀ ਇੰਨੀ ਹੋ ਜਾਈਏ ਤਾਂ ਹੈ ਨਾ ਕਮਾਲ।
ਬਾਹਰ ਬੰਦਾ ਕਹਿੰਦਾ ਹੈ ਮੈਨੂੰ ਗੁੱਸਾ ਨਹੀਂ ਆਉਂਦਾ, ਅੰਦਰ ਅੰਦਰ ਭਾਵੇਂ ਝਈਏ ਲੈ ਲੈ ਕੇ ਪੈਂਦਾ ਵੀ ਓ ਹੋ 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 ਕਿਤੇ ਮਤਲਬ ਇਸ ਰੂਪ ਦੇ ਵਿੱਚ, ਬਾਹਰੋਂ ਬੰਦਾ ਕਹਿੰਦਾ ਨਹੀਂ ਨਹੀਂ ਹੰਕਾਰ ਤੋਂ ਦੂਰ ਹੀ ਆ ਜੀ, ਅੰਦਰ ਅੰਦਰ ਪਤਾ ਨਹੀਂ ਕਿੰਨੀ ਅੱਗ ਬਲਦੀ ਹੋਏ, ਵਾਸ਼ਨਾ ਦੇ ਹਾਲ, ਈਰਖਾ ਦਾ, ਦੁਵੈਖ ਦਾ, ਜੇ ਸਾਰਾ ਅੰਦਰੋਂ ਵੀ ਨਿਕਲ ਜਾਏ, ਬੜਾ ਨਾਈਸ ਸਟੇਟ ਆਫ ਮਾਈਂਡ। ਹੁਣ ਅੰਦਰ ਸੇਜ ਵਿਛਾਉਣੀ ਸ਼ੁਰੂ ਕਰ ਦਿੱਤੀ ਹੈ, ਅੰਦਰੋਂ ਇਹ ਕੂੜਾ ਕੱਢਣਾ ਸ਼ੁਰੂ ਕੀਤਾ, ਨਿਕਲ ਬਾਹਰ, ਲੋੜ ਨਹੀਂ ਤੇਰੀ, ਮੇਰੇ ਸੱਜਣ ਨੇ ਘਰ ਆਉਣਾ, ਕੂੜਾ ਕਿੱਥੇ ਲਗਾ ਕੇ ਰੱਖਾ। ਅਸੀਂ ਘਰਾਂ ਥਾਵਾਂ 'ਤੇ ਬੜਾ ਗਾਰਬੇਜ ਇਕੱਠਾ ਕੀਤਾ ਹੁੰਦਾ, ਸਾਰਾ ਚੱਕ ਕੇ ਬਾਹਰ ਮਾਰੋ, ਘਰ ਸਾਫ਼ ਹੋ ਜਾਂਦਾ, ਸੋਹਣਾ ਲੱਗਣ ਲੱਗ ਜਾਂਦਾ। ਹੁਣ ਗ੍ਰਹਿ ਸੇਜ ਵਿਛਾਈ, ਗ੍ਰਹਿ ਦੇ 'ਚ ਸੇਜਾ ਵਿਛ ਗਈ, ਇਸ ਰੂਪ ਦੇ 'ਚ ਉਹਦੀ ਬਾਤ ਆ ਰਹੀ ਹੈ ਇਹਦੇ ਅੰਦਰ। ਪਰਮ ਪਰਮ ਆਇਓ ਤੋਂ ਨਦਰ ਨਾ ਪਾਈ, ਪਰ ਬੜਾ ਭਟਕਿਆ ਆਲੇ ਦੁਆਲੇ, ਪਰ ਅਜੇ ਨਦਰ ਨਹੀਂ, ਅਜੇ ਉਹਦਾ ਤਰੁੱਠਣਾ ਨਹੀਂ, ਅਜੇ ਦੂਰ ਆ ਘਰੋ, ਪਰ ਫਿਰ ਵੀ ਆਸ ਹੈ ਅਜੇ। ਅਗਲਾ ਬਚਨ ਲਿਖਿਆ ਹੈ, ਏਕਾ ਸੇਜ ਵਿਛੀ ਤਨ ਕੰਤਾ, ਤਨ ਸੂਤੀ ਪਿਰ ਸਦ ਜਾਗੰਤਾ। ਸੇਜ ਇੱਕੀ, ਬਾਣੀ ਵਾਰ ਵਾਰ ਕਹਿ ਰਹੀ ਹੈ ਕਿ ਵੈਨ ਵੀ ਆਰ ਸੀਕਿੰਗ ਆਲ ਮਾਈਟੀ ਅਕਾਲ ਪੁਰਖ ਵਾਹਿਗੁਰੂ, ਵੀ ਡੋਂਟ ਹੈਵ ਟੂ ਗੋ ਇਨ ਐਨੀ ਅਦਰ ਵਰਲਡ ਵੇਅਰ ਵੀ ਕੈਨ ਐਕਚੁਅਲੀ ਮੀਟ ਵਿਦ ਆਲ ਮਾਈਟੀ। ਨੋ, ਉਹ ਆਲ ਮਾਈਟੀ, ਉਹ ਅਕਾਲ ਪੁਰਖ, ਉਹ ਵਾਹਿਗੁਰੂ, ਉਹ ਰੱਬ, ਉਹ ਐਗਜ਼ਿਸਟੈਂਸ ਦੈਟ ਇਜ਼ ਆਲਵੇਜ਼ ਪ੍ਰੈਜ਼ੈਂਟ ਵਿਦ ਅਸ, ਇਨਸਾਈਡ ਅਸ, ਆਊਟਸਾਈਡ ਅਸ, ਐਵਰੀਵੇਅਰ, ਓਮਨੀ ਪ੍ਰੈਜ਼ੈਂਟ। ਕਿਹਾ ਏਕਾ ਸੇਜ, ਇੱਕੋ ਜਗ੍ਹਾ ਤੇ ਨਹੀਂ, ਵਿਛੀ ਤਨ ਕੰਤ ਜੋ ਹੈ, ਤਨ ਕੰਤਾ, ਤਨ ਸੂਤੀ ਪਿਰ ਸਦ ਜਾਗੰਤਾ, ਪਿਰ ਵੀ ਉੱਥੇ, ਤਨ ਵੀ ਉੱਥੇ, ਜੀਵਾਤਮਾ ਅਤੇ ਉਹ ਜਿਹੜਾ ਹੈਗਾ ਪਰਾਤਮਾ ਜਿਹੜਾ ਪਰਿਪੂਰਨ, ਇੱਕੋ ਰਹੂ, ਇੱਕੋ ਜਗ੍ਹਾ 'ਤੇ ਵਸਦੇ ਨੇ, ਫਿਰ ਮਿਲਾਪ ਕਿਉਂ ਨਹੀਂ। ਹੁਣ ਮੈਨੂੰ ਥੋੜ੍ਹਾ ਜਿਹਾ ਸਾਇੰਟੀਫਿਕ ਸਾਈਡ ਤੋਂ ਐਕਸਪਲੇਨ ਕਰਨ ਦੀ ਟਰਾਈ ਕਰਦਾ ਹਾਂ, ਕਿਉਂਕਿ ਚੀਜ਼ਾਂ ਜਦੋਂ ਕੋਰਲੇਟ ਹੁੰਦੀਆਂ ਨੇ ਉਸ ਤਰੀਕੇ ਦੇ ਨਾਲ। ਸਾਨੂੰ ਸਾਰਿਆਂ ਨੂੰ ਜਿਹੜੀ ਚੀਜ਼ ਚਲਾ ਰਹੀ ਹੈ ਉਹ ਸਾਡੇ ਨਿਊਰੋ ਟਰਾਂਸਮੀਟਰਸ ਨੇ, ਸਾਡਾ ਨਿਊਰੋ ਸਿਸਟਮ ਹੈ ਸਾਰਾ। ਬੰਦਾ ਜਿਵੇਂ ਵੀ ਬਿਹੇਵ ਕਰਦਾ ਆ, ਉਹਨੂੰ ਇੰਸਟਰਕਸ਼ਨਸ ਮਿਲਦੀਆਂ ਉਹਦੇ ਬ੍ਰੇਨ ਦੇ ਵਿੱਚੋਂ, ਉਸੇ ਤਰੀਕੇ ਨਾਲ ਹੀ ਉਹਦੇ ਬਿਹੇਵੀਅਰ ਨੂੰ ਜਿਹੜਾ ਤੁਸੀਂ ਸ਼ੇਪ ਦਿੰਦਿਆਂ ਦੇਖਦੇ ਹੈਗੇ, ਉਹਦਾ ਬੋਲਣਾ, ਤੁਰਨਾ, ਫਿਰਨਾ ਸਭ ਉਹ 'ਤੇ ਡਿਪੈਂਡ ਕਰਦਾ। ਅਤੇ ਜਿਹੜੇ ਉਹ ਨਿਊਰੋ ਟਰਾਂਸਮੀਟਰਸ ਨੇ ਉਹ ਕੁਝ ਉਹਨਾਂ ਦੇ ਵਿੱਚ ਰਿਸੈਪਟਰਸ ਨੇ, ਮੈਸੇਜ ਰਿਸੀਵ ਕਰਦੇ ਨੇ, ਕੁਝ ਰਿਸੈਪਟਰਸ ਰਿਸੀਵ ਕਰਨ ਤੋਂ ਬਾਅਦ ਦੂਜੇ ਜਿਹੜੇ ਨਿਊਰੋ ਟਰਾਂਸਮੀਟਰਸ ਨੇ ਉਹਨਾਂ ਨੂੰ ਖਾਸ ਕਰਕੇ ਇੰਸਟਰਕਟ ਕਰਦੇ ਨੇ, ਭਾਵ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਐਨਰਜੀ ਜਿਹੜੀ ਹੈਗੀ ਹੈ ਉਹ ਡਾਈਵ ਉਸ ਤਰੀਕੇ ਨਾਲ ਚੈਨਲਾਈਜ਼ ਕਰਕੇ ਦਿੰਦੇ ਨੇ, ਅਤੇ ਫਿਰ ਉਹ ਉਸ ਕਿਸਮ ਦੇ ਐਕਸ਼ਨਸ ਅਮਲ ਲਿਆਉਣ ਵਾਸਤੇ ਸਾਡੇ ਅੰਦਰ ਇੱਛਾ ਸ਼ਕਤੀ ਜਿਹਨੂੰ ਅਸੀਂ ਵਿਲ ਪਾਵਰ ਕਹਿੰਦੇ ਹਾਂ ਉਹ ਜਨਰੇਟ ਕਰਦੇ। ਇਸ ਤਰ੍ਹਾਂ ਚੱਲਦਾ ਸਿਸਟਮ। ਹੁਣ ਇਹਦੇ ਬਾਰੇ ਕਿਹਾ ਜਾਂਦਾ ਹੈ ਕਿ ਜਿਹੜੇ ਸਾਡੇ ਰਿਸੈਪਟਰਸ ਨੇ ਜਿਹੜੇ ਮੈਸੇਜ ਰਿਸੀਵ ਕਰਦੇ ਨੇ, ਉਹ ਸਿੱਧਾ ਐਵੇਂ ਨਹੀਂ ਵੀ ਤੁਸੀਂ ਸਪੋਜ਼ ਕਰੋ ਕਿਸੇ ਬੰਦੇ ਨੂੰ ਬੜੇ ਗਿਆਨ ਵਾਲੇ ਢੰਗ ਨਾਲ ਤੁਸੀਂ ਗੱਲ ਸਮਝਾਓ ਵੀ ਭਾਈ ਆਹ ਕੰਮ ਇਸ ਤਰੀਕੇ ਨੇ। ਸਪੋਜ਼ ਕਰੋ ਮੈਂ ਨਸ਼ੇ ਦੀ ਗੱਲ ਕਰਦਾ, ਕੋਈ ਬੰਦਾ ਸ਼ਰਾਬ ਪੀਂਦਾ, ਤੁਸੀਂ ਉਹਨੂੰ ਸਮਝਾਉਂਦੇ ਹੋ ਦੇਖ ਸ਼ਰਾਬ ਪੀਣੀ ਚੰਗੀ ਗੱਲ ਨਹੀਂ, ਉਹ ਤੁਹਾਡੀ ਗੱਲ ਸੁਣਦਾ, ਉਹਨੂੰ ਤੁਸੀਂ ਸਮਝਾਉਂਦੇ ਹੋ ਇਹਦੇ ਨਾਲ ਲੀਵਰ ਖਰਾਬ ਹੋ ਜਾਂਦਾ, ਕਿਡਨੀ ਡੈਮੇਜਸ ਹੋ ਜਾਂਦੇ ਨੇ, ਬੰਦੇ ਦੀ ਉਮਰ ਘੱਟ ਜਾਂਦੀ ਹੈ, ਬੰਦੇ ਨੂੰ ਕੈਂਸਰ ਹੋ ਜਾਂਦਾ, ਬੰਦੇ ਦੇ ਆਹ ਪ੍ਰੋਬਲਮ ਹੁੰਦੀਆਂ ਨੇ, ਫਾਈਨੈਂਸ਼ਲੀ ਬੰਦਾ ਲੋਸਟ ਕਰਦਾ ਹੈਗਾ, ਸੋਸ਼ਲੀ ਸਟੇਟਸ ਡਾਊਨ ਚਲਾ ਜਾਂਦਾ, ਇੰਨੇ ਹਜ਼ਾਰ ਲੋਕ ਹਰ ਰੋਜ਼ ਇੰਪੇਅਰ ਡਰਾਈਵਿੰਗ ਕਰਕੇ ਡਿਊ ਟੂ ਡਰੰਕ ਡਰਾਈਵਰਸ ਕਰਕੇ ਮਰਦੇ ਨੇ, ਆਹ ਡਾਟਾ ਆ ਸਾਰਾ, ਬੰਦਾ ਸੁਣ ਕੇ ਇੱਕਦਮ ਸਾਹਮਣੇ ਵਾਲਾ ਸ਼ੇਕ ਕਰਦਾ ਉਹਦੇ ਸਾਹਮਣੇ, ਤੂੰ ਕਹਿੰਦਾ ਵੀ ਗੱਲ ਬਣ ਗਈ, ਮੈਂ ਆਪਣੀ ਜੋਬ ਡਨ ਕਰ ਦਿੱਤੀ, ਉਹਨੂੰ ਪੂਰੀ ਇਨਫੋਰਮੇਸ਼ਨ ਪਾਸ ਕਰ ਦਿੱਤੀ, ਹੁਣ ਹੁਣ ਡੈਫੀਨੇਟਲੀ ਇਹ ਜਦੋਂ ਸ਼ਰਾਬ ਦੀ ਬੋਤਲ ਨੂੰ ਹੱਥ ਲਾਏਗਾ ਜਾਂ ਨਸ਼ਾ ਕਰਨ ਵਾਸਤੇ ਤੁਰੇਗਾ, ਇਹ ਤਾਂ ਜਾਨ ਨਿਕਲੇਗੀ ਵੀ ਓ ਹੋ ਹੋ ਇਹ ਤਾਂ ਬਹੁਤ ਗਲਤ ਚੀਜ਼ ਆ। ਅਤੇ ਹੁੰਦਾ ਕਿ ਉਹ ਸਾਰਾ ਸਵੇਰੇ ਸਾਰਾ ਲੈਕਚਰ ਸੁਣ ਲਏ ਅਤੇ ਸਾਰਾ ਕੁਝ ਸ਼ਾਮ ਨੂੰ ਫਿਰ ਪੀ ਰਿਹਾ ਹੁੰਦਾ। ਬੰਦਾ ਸੋਚਦਾ ਆ ਕਿਆ ਕੰਮ ਲਿਆ, ਮੈਂ ਸਾਰੀ ਸਵੇਰੇ ਗਿਆਨ ਝਾੜਿਆ ਸਾਰਾ, ਅਤੇ ਫਿਰ ਉੱਥੇ ਉਹਦਾ ਰੀਜ਼ਨ ਕੀ ਹੋਇਆ? ਰੀਜ਼ਨ ਇਹ ਹੋਇਆ ਜਿਹੜੀ ਉਹ ਸਾਰੀ ਇਨਫੋਰਮੇਸ਼ਨ ਸੀਗੀ, ਜਿਹੜੇ ਉਹਦੇ ਨਿਊਰੋ ਟਰਾਂਸਮੀਟਰ ਸੀਗੇ, ਰਿਸੈਪਟਰ ਸੀਗੇ, ਉਹਨਾਂ ਨੇ ਰਿਸੀਵ ਨਹੀਂ ਕੀਤੀ। ਸਾਡੇ ਕੋਲ ਫਾਰਮਾਕੋਲੋਜੀਕਲ ਸਾਈਡ ਦੇ ਉੱਤੇ ਮੈਡੀਕਲ ਮਾਡਲ ਦੇ ਵਿੱਚ ਕੋਈ ਦਵਾਈ ਨਹੀਂ ਹੈ, ਉਹ ਜੇ ਕਿਸੇ ਬੰਦੇ ਨੂੰ ਦਿਓ ਅਤੇ ਉਹਦੇ ਨਿਊਰੋ ਟਰਾਂਸਮੀਟਰਸ ਜਿਹੜੇ ਹੈਗੇ ਨੇ ਉਹ ਇਸ ਤਰੀਕੇ ਨਾਲ ਮੈਸੇਜ ਰਿਸੀਵ ਕਰਨ ਲੱਗ ਜਾਣਗੇ। ਨੋ, ਜੀਰੋ, ਇਹਦੀ ਪੋਸੀਬਿਲਿਟੀ ਵੀ ਕੋਈ ਨਹੀਂ, ਇਹ ਵੀ ਸੱਚਾਈ ਹੈ।
ਹਾਲਾਂਕਿ ਕੁਝ ਉਹਨਾਂ ਨੇ ਹੁਣ ਅੱਜ ਕੱਲ੍ਹ ਨਵੀਂ ਥੈਰੇਪੀ ਦੇ ਨਾਲ ਕੁਛ ਕਰਨ ਦੀ ਟਰਾਈ ਕੀਤੀ, ਇੱਕ ਦੋ ਡਾਕਟਰਸ ਵਗੈਰਾ ਉਹਦੇ 'ਚ ਇੰਗੇਜ ਕੀਤੇ ਸੀ ਉਹਨਾਂ ਨੇ, ਬਟ ਦੇਰ ਇਜ਼ ਨੋ ਰਿਜ਼ਲਟ। ਇਹਦੇ 'ਚ ਉਹ ਬਾਤ ਕਹਿੰਦੇ ਨੇ ਕਿ ਉਹ ਰਿਸੈਪਟਰਸ ਜਿਹੜੇ ਨੇ ਉਹ ਰਿਸੀਵ ਕਰਦੇ ਨੇ, ਹਾਂ ਕਦੀ ਕਦੀ ਕਰਨ ਵੀ ਲੱਗ ਜਾਂਦੇ ਨੇ। ਉਹ ਕਿਵੇਂ? ਇਹ ਕੋਈ ਇੰਟਰਨਲ ਆਪਣੇ ਆਪ ਕਿਰਿਆ ਆ, ਉਹਦਾ ਕੋਈ ਡਾਟਾਬੇਸ ਨਹੀਂ ਬਣਾ ਪਾਏ। ਇਹਦਾ ਰੀਜ਼ਨ ਇੱਥੇ ਜਾ ਕੇ ਪਤਾ ਲੱਗਦਾ ਹੈ, ਕੋਈ ਸਾਡੇ ਤੋਂ ਵੱਡੀ ਹਸਤੀ ਹੈ ਜਦੋਂ ਕਿਤੇ ਉਹ ਸਪਾਰਕ ਕਰਦੀ ਹੈ, ਉਹੀ ਇੰਡੀਵਿਜੁਅਲ, ਉਹੀ ਬ੍ਰੇਨ, ਉਹੀ ਨਿਊਰੋ ਸਿਸਟਮ, ਉਹੀ ਨਿਊਰੋ ਟਰਾਂਸਮੀਟਰਸ ਜਿਹੜੇ ਨੇ ਉਹ ਡਿਫਰੈਂਟ ਵੇ ਦੇ ਨਾਲ ਮੈਸੇਜ ਰਿਸੀਵ ਕਰਨਾ ਸ਼ੁਰੂ ਕਰ ਦਿੰਦੇ ਨੇ। ਜਿਹੜਾ ਬਚਨ ਲਿਖਿਆ ਨਾ ਮਹਾਰਾਜ ਜੀ ਨੇ, ਹੈ ਤਾਂ ਇੱਕੋ ਹੀ ਸੇਜ, ਨਾ ਰੱਬ ਦੂਰ ਹੈ ਨਾ ਰੱਬ ਦੀ ਹਸਤੀ ਦੂਰ ਆ, ਸਾਨੂੰ ਹੀ ਚੀਜ਼ ਸਮਝ ਨਹੀਂ ਆਉਂਦੀ, ਸਾਡੀ ਹੀ ਰੂਹ ਸੌਂ ਗਈ ਹੈ, ਸਾਨੂੰ ਪਤਾ ਹੀ ਨਹੀਂ। ਧਨ ਸੂਤੀ ਫਿਰ ਸਦ ਜਾਗੰਤਾ, ਅਸੀਂ ਉਸ ਪਾਸਿਓਂ ਜਿਹੜਾ ਹੈਗਾ ਟੋਟਲੀ ਬਲਾਈਂਡ ਆ, ਵੀ ਆਰ ਨੋਟ ਅਵੇਅਰ। ਇਹਨੂੰ ਲਿਟਰੇਚਰ 'ਚ ਇਸ ਤਰ੍ਹਾਂ ਬਿਆਨ ਕੀਤਾ ਜਾਂਦਾ ਹੈ। ਐਂਡ ਦਿਸ ਇਜ਼ ਐਕਚੁਲੀ ਨਾਓ ਇਟ ਇਜ਼ ਇਸ ਬਿਗ ਟਾਈਮ ਯੂ ਕੈਨ ਸੇ ਫਿਨੋਮੀਨਾ ਔਰ ਫੈਸ਼ਨ, ਪੀਪਲ ਆਰ ਸੇਇੰਗ ਵੀ ਆਰ ਏਥੀਐਸਟ ਐਂਡ ਦੇਰ ਇਜ਼ ਨੋ ਗੋਡ, ਇਫ ਗੋਡ ਐਗਜ਼ਿਸਟ ਐਨੀਵਨ ਕੈਨ ਸ਼ੋ ਅਸ, ਦੋਜ਼ ਕਾਈਂਡ ਆਫ ਥਿੰਗਸ ਦੈਟ ਵੈਰੀ ਨੋਰਮਲ, ਪੀਪਲ ਆਲਵੇਜ਼ ਟਾਕ ਅਬਾਊਟ ਇਟ। ਇਹਦੇ ਬਾਰੇ ਲਿਟਰੇਚਰ ਨੂੰ ਪੜ੍ਹੋਗੇ ਤਾਂ ਲਿਟਰੇਚਰ ਫਿਰ ਇਹ ਬਿਆਨ ਕਰਦਾ ਆ। ਲਿਟਰੇਚਰ ਇਹ ਕਹਿੰਦਾ ਹੈ ਕਿ ਦੇਖੋ, ਕਈ ਵਾਰੀ ਨਾ ਤੁਸੀਂ ਪਸ਼ੂ ਬਿਰਤੀ 'ਚ ਜਾਓ, ਪਸ਼ੂ ਬਿਰਤੀ 'ਚ ਜਾਓ, ਸਾਡੇ ਸਮਾਜ ਵਿੱਚ ਸਾਡੇ ਬੜੇ ਰਿਸ਼ਤੇ ਨੇ, ਮਾਂ ਪਿਤਾ ਚਾਚਾ ਤਾਇਆ ਮਾਸੀ ਭੂਆ ਮਾਮੇ ਚਾਚੇ, ਫਿਰ ਅੱਗਾ ਫਰਦਰ ਐਕਸਟੈਂਸ਼ਨ ਰਿਸ਼ਤੇਦਾਰ ਰਿਸ਼ਤਿਆਂ ਦੇ, ਇਸ ਤਰੀਕੇ ਨਾਲ ਪਸ਼ੂਆਂ ਦੀ ਦੁਨੀਆਂ 'ਚ ਵੀ ਹੈਗੇ ਨੇ ਸਾਰੇ ਸਾਰੇ ਨੇ, ਉਹਨਾਂ ਦੀਆਂ ਕਿਹੜਾ ਰਿਲੇਸ਼ਨਸ਼ਿਪ ਨਹੀਂ ਹੈਗੀਆਂ। ਪਰ ਸੱਚ ਇਹ ਹੈ, ਪਸ਼ੂਆਂ ਦੀ ਦੁਨੀਆਂ ਦੇ ਵਿੱਚ ਸਮਾਂ ਪਾ ਕੇ, ਈਵਨ ਆਈ ਹੈਵ ਸੀਨ ਐਕਚੁਲੀ ਸੋ ਮੈਨੀ ਐਗਜ਼ਾਮਪਲਸ, ਮੀਟਿੰਗ ਸਾਈਡ ਤੁਸੀਂ ਦੇਖਦੇ ਸੀਗੇ, ਉਸੇ ਮੱਝ ਤੋਂ ਬੱਚਾ ਪੈਦਾ ਹੁੰਦਾ ਅਤੇ ਉਸ ਤੋਂ ਬਾਅਦ ਉਹ ਬੱਚਾ ਉਹਦਾ ਵੱਡਾ ਹੁੰਦਾ, ਐਂਡ ਆਫਟਰਵਰਡ ਉਹੀ ਬੱਚਾ ਜਿਹੜਾ ਵੱਡਾ ਹੋ ਕੇ ਉਸੇ ਮੱਝ ਨਾਲ ਅਸੀਂ ਮੀਟਿੰਗ ਕਰਾਉਂਦੇ ਸੀਗੇ। ਦੇਰ ਇਜ਼ ਨੋ ਐਕਚੁਲੀ ਅਵੇਅਰਨੈਸ ਅਬਾਊਟ ਇਟ। ਸੋ ਦੈਟ ਮੀਨ ਕੋਈ ਰਿਸ਼ਤੇ ਦਾ ਪਤਾ ਨਹੀਂ ਹੈਗਾ, ਹੈ ਨੇ ਕੀ ਰਿਸ਼ਤੇ ਐਗਜ਼ਿਸਟ ਨਹੀਂ ਕਰ ਐਗਜ਼ਿਸਟ ਕਰਦੇ, ਬਟ ਦੇ ਆਰ ਨੋਟ ਅਵੇਅਰ ਅਬਾਊਟ ਇਟ। ਐਗਜ਼ੈਕਟਲੀ ਜਦੋਂ ਬੰਦੇ ਦੀ ਪਸ਼ੂ ਬਿਰਤੀ ਇਸ ਤਰੀਕੇ ਦੇ ਹਾਵੀ ਹੋ ਜਾਂਦੀ, ਉਹਨੂੰ ਸਭ ਭੁੱਲ ਜਾਂਦਾ, ਰੱਬ ਵੀ ਭੁੱਲ ਜਾਂਦਾ ਉਹਨੂੰ। ਜਿੰਨਾ ਬੰਦਾ ਅਵੇਅਰ ਹੁੰਦਾ ਲਗਾ ਜਾਏਗਾ, ਤਾਂ ਤੁਸੀਂ ਸਪਿਰਚੁਅਲ ਸਾਈਡ 'ਤੇ ਜਿੰਨਾ ਡੀਪ ਲਿਟਰੇਚਰ ਪੜ੍ਹੋਗੇ, ਇਹ ਚੀਜ਼ ਹੈ। ਸਭ ਕਹਿੰਦੇ ਉਹ ਦੂਰ ਨਹੀਂ ਗਾ, ਧਨ ਸੂਤੀ, ਅਸੀਂ ਸਪਿਰਚੁਅਲੀ ਬਿਲਕੁਲ ਸਲੀਪਿੰਗ ਮੂਡ 'ਚ ਆ ਚੁੱਕੇ ਹਾਂ, ਵੀ ਆਰ ਨੋਟ ਅਵੇਅਰ ਅਬਾਊਟ ਇਟ, ਵੀ ਟੋਟਲੀ ਅਨਕੋਨਸ਼ੀਅਸ ਅਬਾਊਟ ਇਟ। ਸੋ ਸਭ ਜ਼ਿਕਰ ਕਰਦੇ, ਧਨ ਸੂਤੀ ਫਿਰ ਸਤ ਜਗੰਤਾ, ਪੀਓ ਮਧਰੋ ਧਨ ਮਤਵੰਤਾ, ਪੀਓ ਮਧਰੋ, ਮਧਰੋ ਸ਼ਰਾਬ ਜਿਵੇਂ ਹੁੰਦੀ ਹੈ, ਸਭ ਤੋਂ ਵੱਡੀ ਨਸ਼ਾ ਕੀ ਹੈ, ਇਲਿਊਜ਼ਨ, ਭੁਲੇਖਾ, ਭਰਮ। ਬੰਦੇ ਨੂੰ ਕਈ ਵਾਰ ਨਾ ਧਰਮ ਅਤੇ ਭਰਮ ਦੇ 'ਚ ਕੋਈ ਬਹੁਤਾ ਫਰਕ ਨਹੀਂ ਹੈਗਾ, ਬਹੁਤ ਫਾਈਨ ਜੀ ਲਾਈਨ ਹੈ ਇਹਦੇ ਵਿੱਚ। ਐਂਡ ਵੀ ਆਲ ਹੈਵ ਸਮ ਕਾਇੰਡ ਆਫ ਡਿਸਿਪਲਿਨ ਇਨ ਅਵਰ ਲਾਈਫ, ਜਿਹਨੂੰ ਅਸੀਂ ਕੋਡ ਆਫ ਕੰਡਕਟ ਕਹਿੰਦੇ ਹਾਂ। ਕੋਈ ਨਾ ਕੋਈ ਤਾਂ ਅਸੀਂ ਜੀਵਨ ਜਾਂਚ ਅਡੋਪਟ ਕਰਕੇ ਬੈਠੇ ਨਾ, ਵੇ ਆਫ ਲਾਈਫ, ਤੋ ਸਾਡੇ ਬਿਲੀਫ ਸਿਸਟਮ ਦੇ 'ਚ ਕੰਮ ਕਰਦੀ ਹੈ। ਜੇ ਕਿਸੇ ਥੋਟ ਨੇ ਮੈਨੂੰ ਡੀਪਲੀ ਕਨਵਿੰਸ ਕਰ ਦਿੱਤਾ, ਦੈਟ ਇਜ਼ ਮਾਈ ਬਿਲੀਫ, ਦਿਸ ਇਜ਼ ਦ ਐਕਸਪਲੇਨੇਸ਼ਨ ਆਫ ਬਿਲੀਫ ਸਿਸਟਮ, ਵਟ ਐਵਰ ਐਕਚੁਲੀ ਕਨਵਿੰਸ ਮੀ ਵੈਰੀ ਡੀਪਲੀ, ਦੈਟ ਇਜ਼ ਮਾਈ ਬਿਲੀਫ। ਹੁਣ ਕਿਸੇ ਨੂੰ ਬਿਲੀਵ ਹੀ ਕਰਾ ਦਿੱਤਾ ਜਾਏ ਕਿਸੇ ਤਰੀਕੇ ਦੇ ਨਾਲ, ਬਿਲੀਵ ਹੀ ਹੁੰਦਾ, ਹੋਰ ਤਾਂ ਕੁਛ ਵੀ ਨਹੀਂ। ਕਿਸੇ ਬੰਦੇ ਨੂੰ ਇਸ ਤਰੀਕੇ ਨਾਲ ਕੋਈ ਬਿਲੀਵ ਕਰਾ ਦਿੰਦਾ ਹੈਗਾ, ਤੈਨੂੰ ਕਿਸੇ ਨੇ ਕੁਛ ਕਰ ਦਿੱਤਾ ਹੈਗਾ, ਤੈਨੂੰ ਕਿਸੇ ਨੇ ਤਵੀਤ ਖਵਾ ਦਿੱਤੇ ਨੇ, ਧਾਗੇ ਖਵਾ ਦਿੱਤੇ ਨੇ, ਬਿਲੀਵ ਇੰਨਾ ਸਟਰੋਂਗ ਹੋਏ ਬੰਦਾ ਤਾਂ ਮਾਰਿਆ ਜਾਂਦਾ। ਹਾਲਾਂਕਿ ਇੱਥੇ ਬੜਾ ਕੁਝ ਬੜਾ ਬਲਾਸਮੇ ਢੰਗ ਨਾਲ ਵੀ ਲਿਖਿਆ ਹੈ, ਛੋਟੀ ਜਿਹੀ ਐਗਜ਼ਾਮਪਲ ਕਰਕੇ ਬਾਕੀ ਬੱਚਨ ਟਰਾਈ ਕਰਨਾ, ਅਰਥ ਕਰਦੇ ਸਾਰੇ ਦੇ। ਉਹ ਲਿਟਰੇਚਰ 'ਚ ਮਿਲਦਾ ਕਿ ਪੁਰਾਣੇ ਸਮੇਂ ਮਦਰੱਸੇ ਹੁੰਦੇ ਸੀ, ਜਦੋਂ ਮੁਗਲ ਸਿਸਟਮ ਚੱਲਦਾ ਸੀਗਾ ਉੱਥੇ, ਅਤੇ ਮਦਰੱਸਿਆਂ ਦੇ ਵਿੱਚ ਕਾਜ਼ੀ ਵਗੈਰਾ ਪੜ੍ਹਾਉਂਦੇ ਸੀ, ਕਿ ਫਾਰਸੀ ਵਗੈਰਾ ਸਰਕਾਰੀ ਜ਼ਬਾਨ ਜਿਹੜੀ ਹੁੰਦੀ ਸੀ। ਅਤੇ ਉਹ ਅੱਜ ਕਲਾਸ ਚੱਲ ਰਹੀ ਹੈ, ਅਤੇ ਸਹਿਪਾਠੀ ਬੈਠੇ ਨੇ, ਅਤੇ ਉਹ ਕਹਿ ਰਹੇ ਨੇ, ਕਹਿੰਦੇ ਨੇ ਵੀ ਹੱਦ ਹੋ ਗਈ, ਸਾਡੀ ਤਾਂ ਕਦੀ ਛੁੱਟੀ ਨਹੀਂ ਹੋਣੀ, ਆਹ ਕਾਜ਼ੀ ਤਾਂ ਕਦੀ ਬਿਮਾਰ ਵੀ ਨਹੀਂ ਹੁੰਦਾ, ਨਾ ਇਹ ਬਿਮਾਰ ਹੋਏ ਮਾਸਟਰ ਸਾਡਾ, ਨਾ ਸਾਡੀ ਛੁੱਟੀ ਹੋਏ, ਇਸ ਕਿਸਮ ਦੀ ਗੱਲ। ਇੱਕ ਬੜਾ ਸ਼ਤਾਨ ਸੀਗਾ,
ਉਹ ਕਹਿੰਦਾ ਵੀ ਜੇ ਤੁਸੀਂ ਤਗੜੇ ਹੋਵੋ ਤਾਂ ਛੁੱਟੀ ਅੱਜ ਕਰਾ ਦਿੰਦੇ ਹਾਂ। ਉਹ ਕਹਿੰਦੇ ਨਹੀਂ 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 ਕਦੀ ਵੀ ਨਹੀਂ ਕਹਿੰਦਾ, ਨਹੀਂ ਤੁਸੀਂ ਮੇਰੇ ਮੈਂ ਜਿਵੇਂ ਮੈਂ ਕਹਿੰਦਾ ਉਵੇਂ ਕਰੀ ਜਾਓ। ਉਹ ਕਹਿੰਦੇ ਉਹ ਕਿਵੇਂ? ਕਹਿੰਦਾ ਗੱਲ ਹੀ ਕੁਛ ਨਹੀਂ। ਉਹ ਕਹਿੰਦੇ ਅੱਛਾ ਉਹ ਕਰਦੇ ਫਿਰ। ਉਹ ਫਿਰ ਕਮਾਲ ਆਪਣਾ ਵਿਖਾਉਂਦਾ, ਉਹ ਜਿਹੜਾ ਉਹ ਪੜ੍ਹਾ ਰਿਹਾ ਉਹਨਾਂ ਨੂੰ ਮੌਲਵੀ ਉਸ ਤਰੀਕੇ ਨਾਲ, ਤੂੰ ਆ ਕੇ ਬੈਠਾ ਅਤੇ ਉਹਨੂੰ ਆ ਕੇ ਕਹਿੰਦਾ, ਕਹਿੰਦਾ ਵੀ ਮੌਲਵੀ ਸਾਹਿਬ ਤਬੀਅਤ ਠੀਕ ਹੈ? ਕਹਿੰਦਾ ਨਾ ਵਰਨਾ ਬਿਲਕੁਲ ਠੀਕ। ਕਹਿੰਦਾ ਨਹੀਂ ਮੈਨੂੰ ਲੱਗ ਰਿਹਾ ਤੁਹਾਡਾ ਮੱਥਾ ਥੋੜ੍ਹਾ ਨਾ ਲਾਲ ਲਾਲ ਜਿਹਾ ਹੋਇਆ, ਸਿਰ ਤਿੰਨ ਦੁੱਖ ਰਿਹਾ। ਕਹਿੰਦੇ ਨਹੀਂ ਨਹੀਂ ਬਿਲਕੁਲ ਠੀਕ ਆ। ਅਜੇ ਥੋੜ੍ਹੀ ਜਿਹੀ ਬਾਅਦ ਦੂਜਾ ਆਇਆ, ਦੂਜਾ ਕਹਿੰਦਾ ਮੌਲਵੀ ਸਾਹਿਬ ਪਾਣੀ ਦੇਵਾਂ ਪੀਣ ਵਾਸਤੇ? ਕੀ ਹੋਇਆ? ਕਹਿੰਦਾ ਰੰਗ ਬੜਾ ਲਾਲ ਹੋਇਆ ਤੁਹਾਡਾ। ਕਹਿੰਦਾ ਅੱਛਾ, ਇਹ ਦੂਜਾ ਮੁੰਡਾ ਵੀ ਕਹਿ ਰਿਹਾ ਸੀਗਾ ਮੈਨੂੰ ਲੱਗਦਾ ਸਿਰ 'ਚ ਕੋਈ ਤਕਲੀਫ ਹੈ ਥੋੜ੍ਹੀ ਜੀ। ਕਹਿੰਦਾ ਕੰਮ ਬਣ ਗਿਆ। ਤੀਸਰਾ ਆਇਆ, ਉਹਨੇ ਵੀ ਸੇਮ ਉਸੇ ਤਰੀਕੇ ਨਾਲ ਕਿਹਾ। ਚੌਥਾ ਆਇਆ, ਉਹਨੇ ਨੂੰ ਕਹਿੰਦਾ ਕਹਿੰਦਾ ਹਾਂ ਉਹ ਪਾਣੀ ਦਾ ਗਲਾਸ ਲਿਆ, ਮੈਨੂੰ ਲੱਗਦਾ ਮੇਰਾ ਸਿਰ ਦੁੱਖ ਰਿਹਾ ਹੈਗਾ। ਕਹਿੰਦਾ ਕੰਮ ਬਣਨਾ ਸ਼ੁਰੂ ਹੋ ਗਿਆ। ਕਹਿੰਦਾ ਅੱਛਾ, ਕਹਿੰਦਾ ਤੂੰ ਤਾਂ ਕਹਿੰਦਾ ਸੀ ਛੁੱਟੀ ਹੋਈ। ਕਹਿੰਦਾ ਜੇ ਚਿੰਤਾ ਨਾ ਕਰੋ, ਇਹ ਤਾਂ ਕੰਮ ਸ਼ੁਰੂ ਹੋਇਆ, ਥੋੜ੍ਹਾ ਟਾਈਮ ਤਾਂ ਲੱਗੇਗਾ। ਖੈਰ ਨੇ ਪਾਣੀ ਦਾ ਗਲਾਸ ਲਿਆ ਕੇ ਪਿਆ ਅਤੇ ਕਹਿੰਦਾ ਮੌਲਵੀ ਜੀ ਤੁਸੀਂ ਲੱਗਦਾ ਤੁਸੀਂ ਠੀਕ ਨਹੀਂ ਹੈਗੇ, ਕੋਈ ਗੱਲ ਨਹੀਂ ਅੱਜ ਪੜ੍ਹਾ ਨੂੰ ਸੀ ਰਹਿਣ, ਤੁਸੀਂ ਆਰਾਮ ਕਰੋ, ਐਸਾ ਕੁਛ ਨਹੀਂ ਹੈਗਾ। ਤੂੰ ਉਹਦੇ ਮੰਗੋ ਛੁੱਟੀ ਮੰਗ ਰਿਹਾ? ਉਹ ਕਹਿੰਦਾ ਹਾਂ ਹਾਂ ਠੀਕ ਗੱਲ ਆ, ਉਹ ਬੱਚਿਓ ਤੁਸੀਂ ਆਰਾਮ ਨਾਲ ਪੜ੍ਹੋ ਇੱਥੇ ਬੈਠ ਕੇ, ਅਤੇ ਮੈਂ ਪਰਾਂ ਥੋੜ੍ਹਾ ਛਾਵੇਂ ਬੈਠ ਕੇ ਆਰਾਮ ਕਰਦਾ ਹਾਂ। ਉਹ ਪਰਾਂ ਥੋੜ੍ਹੀ ਦੂਰ ਜਿਹੜਾ ਹੈਗਾ ਉਹ ਕਿਸੇ ਮੂੜਾ ਡਾਕ ਉੱਥੇ ਬੈਠ ਗਿਆ ਅਤੇ ਬੱਚੇ ਆਪਣਾ ਪੜ੍ਹਨ ਲੱਗ ਗਏ। ਦੂਜੇ ਉਹ ਕਹਿੰਦੇ ਉਹ ਸ਼ੈਤਾਨ ਬੱਚੇ ਨੂੰ, ਕਹਿੰਦੇ ਲੈ ਤੂੰ ਕਹਿੰਦਾ ਸੀ ਛੁੱਟੀ ਹੋ ਗਈ, ਛੁੱਟੀ ਕਾਹਦੀ ਹੋਈ? ਉਹ ਤਾਂ ਆਰਾਮ ਨਾਲ ਆਰਾਮ ਕਰ ਰਹੇ ਹੋ ਅਤੇ ਸਾਨੂੰ ਤਾਂ ਫਿਰ ਕਲਾਸ 'ਚ ਬੱਝਣਾ ਪੈ ਗਿਆ। ਕਹਿੰਦਾ ਕੋਈ ਨਾ, ਅਜੇ ਚਿੰਤਾ ਕਿਉਂ ਕਰਦੇ, ਹੋ ਸਕਦੀ ਛੁੱਟੀ, ਉੱਚੀ ਉੱਚੀ ਪੜ੍ਹੋ ਸਾਰੇ, ਉੱਚੀ ਉੱਚੀ ਪੜ੍ਹਦੇ ਸਾਰੇ ਰੌਲਾ ਪਾਉਂਦੇ ਅਤੇ ਉੱਚੀ ਸਾਰੀ ਆਵਾਜ਼ ਦੇ ਕਹਿੰਦਾ, ਉਹ ਕਹਿੰਦਾ ਤੁਹਾਨੂੰ ਕਿਹਾ ਆ ਰੌਲਾ ਨਾ ਪਾਓ, ਅੱਗੇ ਮੌਲਵੀ ਜੀ ਨੇ ਬਿਮਾਰ ਹੋਏ ਨੇ ਤੁਸੀਂ ਹੋਰ ਰੌਲਾ ਪਾਈ ਜਾਂਦੇ ਹੋ। ਉਹ ਕਹਿੰਦਾ ਹਾਂ ਹਾਂ ਉਹ ਤੁਸੀਂ ਇੱਕ ਕੰਮ ਕਰੋ, ਇਹ ਰੌਲਾ ਬਹੁਤ ਜ਼ਿਆਦਾ ਆ, ਤੁਸੀਂ ਘਰਾਂ ਨੂੰ ਜਾਓ ਅਤੇ ਕੋਈ ਨਾ ਕੱਲ੍ਹ ਨੂੰ ਦੇਖਦੇ ਹਾਂ, ਹੁਣ ਮੈਂ ਥੋੜ੍ਹਾ ਠੀਕ ਨਹੀਂ ਫੀਲ ਕਰਦਾ ਹੈਗਾ। ਕੀ ਹੈ? ਕਿਸੇ ਨੂੰ ਕਨਵੈਂਸ ਕਰ ਦੇਣਾ, ਇਹ ਜਿਹੜੀ ਹੈ ਇਹ ਕਿਸੇ ਲੈਵਲ 'ਤੇ ਵੀ ਆ ਸਕਦੀ ਹੈ। ਕਿਸੇ ਕੋਲ ਐਬਿਲਿਟੀ ਹਿਪਨੋਟਾਈਜ਼ ਕਰਨਾ, ਹੋਰ ਕੀ ਹੁੰਦਾ? ਇੱਥੇ ਜਿਹੜਾ ਸਾਹਿਬ ਨੇ ਜ਼ਿਕਰ ਕੀਤਾ ਇਸ ਪਾਵਨ ਬਚਨ ਦੇ ਵਿੱਚ, ਪੀਓ ਮਧੁਰੋ, ਮਧੁਰੋ ਮਦਿਰਾ ਸਿਰਫ ਪਿਆਲਿਆਂ 'ਚ ਪਿਆ ਪਾ ਕੇ ਨਹੀਂ ਦਿੱਤੀ ਜਾਂਦੀ, ਸਭ ਤੋਂ ਖਤਰਨਾਕ ਮਦਿਰਾ ਜਿਹੜੀ ਹੈ ਉਹ ਹੈਗਾ ਇਨਫਲੂਐਂਸ ਦੇਣਾ, ਉਹ ਹੈਗਾ ਕਿਸੇ ਦੇ ਆਈਡੀਅਲਸ ਚੇਂਜ ਕਰ ਦੇਣੇ। ਜਦੋਂ ਇਸ ਕਿਸਮ ਦਾ ਲਿਟਰੇਚਰ ਸੋਚ ਸਮਝ, ਅਸੀਂ ਤਾਂ ਡੀਪ ਖੂਹ 'ਚ ਡਿੱਗ ਗਏ ਹਾਂ। ਉਹ ਖੂਹ ਥੋੜ੍ਹਾ ਜਿਹਾ ਮੀਡੀਆ, ਸੋਸ਼ਲ ਮੀਡੀਆ ਉਹ ਚਲਾ ਰਿਹਾ, ਜਿਵੇਂ ਉਹ ਓਪਰੇਟ ਕਰਦਾ ਉਵੇਂ ਉਵੇਂ ਲੋਕ ਚੱਲੀ ਜਾ ਰਹੇ ਨੇ। ਸੋ ਇਸ ਤਰੀਕੇ ਨਾਲ ਇੱਕ ਸੋਚ ਦਾ ਲੈਵਲ ਬਣ ਗਿਆ ਇਲਿਊਜ਼ਨ ਦੀ ਦੁਨੀਆ ਦੇ ਵਿੱਚ। ਪੀਓ ਮਧੁਰੋ ਤਨ ਮਤਵੰਤਾ, ਅਤੇ ਤਨ ਮਸਤ ਹੋ ਗਈ, ਉਹਨੂੰ ਲੱਗਦਾ ਇਹੀ ਦੁਨੀਆ। ਆ ਕੋਵਿਡ-19 ਵਾਪਰਿਆ, ਲੋਕਾਂ ਨੂੰ ਪਤਾ ਲੱਗਾ ਵੀ, ਮੈਂ ਅੱਜ ਹੀ ਕੁਝ ਲਿਟਰੇਚਰ ਦੀਆਂ ਚੀਜ਼ਾਂ ਕੁਛ ਸੁਣ ਰਿਹਾ ਸੀਗਾ ਅਤੇ ਉਹਦੇ 'ਚ ਇੱਕ ਬੜੇ ਵੱਡੇ ਜਿਹੜੀ ਹੈਗੀ ਪ੍ਰੋਫੈਸ਼ਨਲ ਥੈਰੇਪਿਸਟ ਉਹ ਗੱਲ ਕਰ ਰਹੀ ਸੀ। ਉਹ ਕਹਿੰਦੀ ਕਿ 7 ਹਫ਼ਤੇ ਪਹਿਲਾਂ ਕੋਈ ਮੈਨੂੰ ਆ ਕੇ ਕਹੇ ਵੀ ਯੂ ਹੈਵ ਟੂ ਸਟੇ 24 ਆਵਰਸ ਐਟ ਯੂਅਰ ਪਲੇਸ, ਆਈ ਐਮ ਗੋਨਾ ਸੇ ਔਰ ਆਈ ਐਮ ਗੋਨਾ ਐਕਚੁਲੀ ਆਈ ਮਾਈਟ ਹੈਵ ਆਨਸਰਡ ਦੈਟ ਟਾਈਮ, ਆਰ ਯੂ ਆਊਟ ਆਫ ਮਾਈਂਡ, ਆਰ ਯੂ ਕਿਡਿੰਗ ਮੀ, ਨੋ ਵੇ, ਦੈਟ ਵੁੱਡ ਬੀ ਬਿਗੈਸਟ ਹੈਲਪ ਫਾਰ ਮੀ, ਬਟ ਫਰੋਮ ਲਾਸਟ 4 or 7 weeks ਇਟ ਇਜ਼ ਰਿਐਲਿਟੀ। ਹੁਣ ਅਹਿਸਾਸ ਹੋਇਆ। ਉਹ ਕਹਿੰਦੀ ਅੱਜ ਪਤਾ ਲੱਗਾ, ਜਿਸ ਕਮਿਊਟ ਨੂੰ ਕੱਲ੍ਹ ਤੱਕ ਗਾਲਾਂ ਕੱਢਦੀ ਸੀ ਵੀ ਉਹ ਹੋ ਇੰਨਾ ਟਾਈਮ ਤਾਂ ਕੰਮ 'ਤੇ ਜਾਂਦਿਆਂ ਲੱਗ ਜਾਂਦਾ, ਆਈ ਐਮ ਮਿਸਿੰਗ ਦੈਟ ਕਮਿਊਟ, ਮੈਨੂੰ ਪਤਾ ਲੱਗ ਰਿਹਾ ਉਹ ਤਾਂ ਮੇਰੇ ਇਕੱਲੇ ਨਾਲ ਆਪਣੇ ਆਪ ਨਾਲ ਬਤੀਤ ਕਰਨ ਵਾਲਾ ਟਾਈਮ ਸੀਗਾ ਜਿਹੜਾ ਮੈਨੂੰ ਰਿਫਰੈਸ਼ ਕਰ ਰਿਹਾ ਸੀਗਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਦੇਖੋ। ਉਹ ਕਹਿੰਦੀ ਹੁਣ ਅਹਿਸਾਸ ਹੋਇਆ ਕਿ ਉਹ ਮੈਂ ਤਾਂ ਪਤਾ ਨਹੀਂ ਕਿਹੜੀ ਦੁਨੀਆ ਤੁਰੀ ਫਿਰਦੀ ਸੀਗੀ। ਇਹੀ ਬਾਣੀ ਕਹਿ ਰਹੀ ਹੈ ਪਰਪਜ਼ ਨੂੰ ਐਸਾ ਅੰਡਰਸਟੈਂਡ ਕਰ, ਇਹ ਸੰਸਾਰ ਜਿਹੜਾ ਆ ਕਿਸ ਮਦਰਾ ਕਿਸ ਮਸਤੀ 'ਚ ਗੁਆਚ ਗਿਆ। ਤੂੰ ਬੰਦੇ ਨੂੰ ਲੱਗ ਰਿਹਾ ਸੀਗਾ ਅਤੇ ਬਸ ਦੁਨੀਆ, ਮੈਂ ਤਾਂ ਆਪਣੇ ਮੌਜ ਮਸਤੀ ਕਰਾਂਗਾ। ਮੈਂ ਤਾਂ ਕੁਝ ਕਿਤਾਬਾਂ ਇਹੋ ਜਿਹੀਆਂ ਪੜ੍ਹੀਆਂ ਜਦੋਂ ਸਟੈਮ ਸੈਲਸ ਦੇ ਉੱਤੇ ਗੱਲ ਹੋਣੀ ਸ਼ੁਰੂ ਹੋ ਗਈ ਵੱਡੇ ਲੈਵਲ 'ਤੇ, ਅਤੇ ਉਹ ਕਿਹਾ ਵੀ ਜੇ ਸਟੈਮ ਸੈਲਸ ਦੇ ਉੱਤੇ ਜਿਹੜੇ ਐਥੀਕਲ ਜਿਹੜਾ ਐਥਿਕ ਸਾਈਟਸ ਤੋਂ ਕੁਝ ਗਰੁੱਪਸ ਨੇ ਜੇ ਉਹ ਅਲਾਓ ਕਰਨ ਸਾਨੂੰ, ਤਾਂ ਅਸੀਂ ਤਾਂ ਬੰਦੇ ਦੀ ਉਮਰ ਬਣਾ ਦਈਏ 200 ਸਾਲ, ਗੱਲ ਹੀ ਕੁਛ ਨਹੀਂ ਹੈ। ਬੰਦਾ 200 ਸਾਲ ਆਰਾਮ ਨਾਲ ਜੀਏ, ਹੈਲਦੀ ਹੋ ਕੇ ਜੀ, ਇਸ ਕਿਸਮ ਦੀਆਂ ਗੱਲਾਂ ਹੋ ਰਹੀਆਂ। ਅਤੇ ਹੁਣ ਹੁਣ ਹਾਲਤ ਇਹ ਵੀ ਬਣੀ ਪਿਛਲੇ ਦਿਨਾਂ ਦੇ ਵਿੱਚ, ਹੁਣ ਤਾਂ ਥੋੜ੍ਹਾ ਸੋਸ਼ਲ ਡਿਸਟੈਂਸਿੰਗ ਕਰਕੇ ਤਾਂ ਕੁਝ ਕੰਟਰੋਲ ਹੋ ਗਿਆ, ਅਦਰਵਾਈਜ਼ ਇੰਝ ਲੱਗ ਰਿਹਾ ਸੀ ਖੇਡ ਹੀ ਖਤਮ ਹੋ ਚੱਲੀ ਹੈ, ਇਟਸ ਜਸਟ ਓਵਰ, ਇਹ ਤਾਂ ਗੇਮ ਓਵਰ ਹੋ ਜਾਣੀ ਹੈ। ਹੋਸਪਿਟਲ ਮਰੀਜ਼ ਨਹੀਂ ਸੰਭਾਲੇ ਜਾਣੇ, ਸਾਡੇ ਕੋਲ ਆਈ ਸੀ ਯੂ ਜਗ੍ਹਾ ਨਹੀਂ ਹੋਣੀ, ਦੈਟਸ ਵਾਈ ਦੇ ਵਰ ਪ੍ਰਪੇਅਰਿੰਗ ਦੈਟ ਮਚ ਐਕਚੁਅਲੀ ਸਿਸਟਮ ਆਲ ਦੈਟ। ਸੋ ਇੱਥੇ ਸਾਹਿਬ ਨੇ ਜ਼ਿਕਰ ਕੀਤਾ, ਪੀਓ ਮਧੁਰੋ ਤਨਮਤ ਵੰਤਾ, ਤਨ ਜਾਗਿਆ ਜੇ ਪਿਰ ਬੋਲਣਤਾ। ਪਰ ਸਾਡੇ ਵੱਸ ਦੀ ਖੇਡ ਵੀ ਨਹੀਂ ਹੈ, ਪਿਰ ਬੋਲੇ, ਕੋਈ ਅੰਦਰ ਆਵਾਜ਼ ਬੋਲੇ ਸਾਡੇ,
जी फिर मैं बात बेनती करांगा, जिहड़ी सैल्फ इंटोनेशन आ, जिहड़ा अंदर दा इंस्टिंक्ट आ, मैडिटेशन एक्चुअली तुहानूं लै जांदा कई वारी उत्थे, इह हैल्प करदा इहदे विच, तुहानूं आवाज़ सुणदी है, तुसीं अहसास दे हो, तुहाडा ज़मीर रूह इह सब चीज़ां जिहड़ियां ने इत्थे सब कहिंदे हो बोले ते सुने ना पई निरासी बहुत दिन लग गए कई वारी क्योंकि धीरज ने ना बजदा ते निराशता भी आ जाती जो तो बड़ा समा लग जाए किसी चीज़ के बड़ा टाइम लग जाए बंदा निराश हो जाता बंदा कहता पता नहीं कदों बौड़ी होएगी साहब जिक्र करते भई निराशी बहुत दिन लागे देश दिसंतर मैं सगले झागे झागना हों भटकद्या हो किसी चीज़ में लभना देश दिसंतर भटकने हाँ धर्म के खेत्र के मैनू इत एक बार एक इनमेट मिलया प्रिजन सिस्टम के ते वो कहिंदा भी वो मेरे को आया पेपर लैके कहिंदा आई वांट टू बी ए सिख ठीक है जी जी आया नू पर तेनू पेपर लिख के मेरे को आने की लोड़ नहीं है क्योंकि कन्वर्जन का कॉन्सैप्ट साढ़े है नहीं गा तेनू चंगा लगेगा लोंग रन दे विच सिख ही आ सारे सिख रहे हैं इस राह च आ जी इत्थे कड़ा गुरुद्वारे दे कड़ा दरवाजे किसी वास्ते स्पैशल खुलने सारे वास्ते खुले ने यह तो कोई किसी किस्म के है ही नहीं ये तो सिख होना आ बनना आ लगातार इस ढंग के नाल उन्होंने चीज़ बड़ी न्यू लगी लगा भी पहला मैनू कन्वर्जन कराएगा फिर उस तो बाद मैनू मेरे मैनू शायद कुछ उस किस्म के नाल सपोर्ट करेगा मगर उन्होंने यू आर टोटली वेलकम इन दिस एक्चुअली इन आवर ग्रुप तो दो चार बात दो चार मेला मुलाकात हुई तो मुलाकात होने तो बाद मैं क्या भी गल यह है कि तू लभ की रहा असल दे विच तो लभण की गल हुई कि वह पिछले पांच छे वक्रे वक्रे रिलीजन जा चुका है कन्वर्ट हो के हूँ मेरे को आ गया इस तरीके नाल मैं देखा मानसिक तौर पर उन्हों जिहड़ा हैगा एक होर उत्थे बड़ा स्कॉलर चैपलिन सीगा वह कहिंदा ही इज सिक एक्चुअली मैंटली मैं क्या सिक भी कह सकते हैं बट आई कैन से ही इज ए सीकर ये कुछ लभ रहा है लभ नहीं रहा भटक रहा है जिहड़ी है ना बचन क्या साहब ने इहदे च कि देश दिसंतर में सगले झागे वो कमलियां की तरह झाग झागना हुंदा इधर उधर वरोले देने भजदे फिरना सब जिक्र करते यह भी हालत आ अपने तो टुका के सानू बात समझ आई है फिर अगला बचन क्या खिन रहन ना पाऊं बिन पग पागे पर क्योंकि मैनू समझ आ गई भी हे दाता तेरे चरणा ते डिगण तो बिना तेरी मिन्नत तरले करदा तू आप ही तरस कर मेरे उत्ते मैं तेरे पैरां ते मिन्नत कर रहा एक मैटाफोर क्या इत्थे होए किरपाल प्रभ मिलह सुभागे जो तू तरस करदा है फिर उस सुभाग सुभागा बना दिंदा है वो तरस करके कृपा दे घर विच आ के मिलाप कर दिंदा है भयो किरपाल सतसंग मिलाया भयो किरपाल तरस करके सतसंग मिलाया देखो ये नवा नॉर्म होएगा साढ़े वास्ते सोशल डिस्टेंसिंग मैनू लग रहा लंबा समा चलेगा शायद कितने नॉर्मल लैवल ते वापस आ सकी अदरवाइज उस चीज़ा जिहड़ियां ने हिस्टरी हो जाणगियां पर संगत जिहड़ी है खत्म हो गई ये नहीं जरूरी चीज़ कल तक असी आप तुर के संगत को जाते अज संगत साढ़े को आ गई है साडा सारा सोशल ग्रुप सारा समार्ट डिवाइस सारे संगत ही तो प्रोवाइड कर रहे हैं सब असी हर वक्त संगत पहले असी किसी को जाओगे सुनोगे अजकल तुसीं जूम के जरिए आप गूगल जिहड़ा हैगा सिस्टम के जरिए लोग कनैक्टेड हो गए इस लैवल आ सोशल मीडिया टीवी राही कितने ऑल ओवर द ग्लोब जिहड़ा चल रहा सर पर यह भी चीज़ यह है कई तरह की वरायटी पई है उत्थे तुसीं चाहो जिस मर्जी स्कूल ऑफ थॉट नाल एसोसीएशन अपनी बिल्ड कर लवो वो भी है कि जिन्होंने समझ आ गई जिन्होंने चंगी एसोसीएशन बना ली चंगे ग्रुप के नाल इत्थे महाराज कहिंदे भयो किरपाल सत्संग मिलाया बुझी तपत करें फिर पाया सवाल इतों शुरू होया सीगा कि मिल साजन हो तुझ कुरबानो मेरे सज्जन मैनू मिल मैं तेरे बिना मेरा जिहड़ा हैगा हुण मेरा मेरा मैनू धीरज नहीं बज रहा इत्थे आ क्या मालक मैनू हुण पता लगा तू तो घर ही बैठा सा मैं ही भटक रहा सा मैं गवाच गया सा हुण होया बुझी तपत करें फिर पाया सगल शिंगार हुण मुझे सुहाया शिंगार ने धर्म ते सारे चिन्ह सब धर्म दियां क्रियावां हुण सोभ गईयां चंगियां लगियां ये सब जे सानू मालक नाल एसोसीएट करन जो प्रोफेसर पूर्ण सिंह कोई पुछदा सी ना कि पहला वो जोगी भी बने वो बोधी भी बने वह कॉम्युनिज्म विच भी रहे तो मुड़ के जटाजूट हो गए सिक्खी सरूप तो किसी ने आके क्या टोकियो तो कोई दोस्त आया उन्हों का वह कहें भी की फर्क पै गया
ਪਹਿਲਾਂ ਐਵੇਂ ਹੁੰਦਾ ਸੀ, ਹੁਣ ਤੂੰ ਦਾੜਾ ਰੱਖ ਲਿਆ, ਵਾਲ ਰੱਖ ਲਏ, ਕੀ ਫਰਕ ਪੈ ਗਿਆ? ਬੰਦਾ ਤਾਂ ਉਹੀ ਹੈ ਨਾ। ਅਤੇ ਉਹ ਕਹਿੰਦਾ ਵੀ ਨਹੀਂ, ਫਰਕ ਇਹ ਪੈ ਗਿਆ ਵੀ ਦੀਜ਼ ਆਰ ਦ ਸਾਈਨ ਆਫ ਐਸੋਸੀਏਸ਼ਨ, ਇਹ ਮੈਨੂੰ ਮੇਰੇ ਗੁਰੂ ਦੀ ਯਾਦ ਨਾਲ ਜੋੜ ਦਿੰਦੇ ਨੇ, ਆਹ ਫਰਕ ਪੈ ਗਿਆ। ਇਹ ਮੇਰੇ ਸੁਹਾਗਣ ਹੋਣ ਦੇ ਚਿੰਨ੍ਹ ਬਣ ਗਏ ਨੇ ਮੇਰੇ ਵਾਸਤੇ, ਇਹ ਮੇਰੇ ਪ੍ਰੇਮ ਦੀ ਨਿਸ਼ਾਨੀ ਬਣ ਗਏ ਨੇ ਮੇਰੇ ਵਾਸਤੇ। ਇੱਥੇ ਜਾ ਕੇ ਹੁਣ ਸਗਲ ਸ਼ਿੰਗਾਰ ਮੁਝੇ ਸੁਹਾਇਆ, ਹੁਣ ਸੋ ਗਿਆ ਮੇਰੇ ਲਈ, ਇਹ ਨੇਮ ਬਣ ਗਿਆ ਸ਼ਿੰਗਾਰ ਨੂੰ ਸੰਗਾਰਨਾ, ਰੱਖਣਾ ਇਸ ਰੂਪ ਦੇ ਵਿੱਚ। ਕਹੋ ਨਾਨਕ ਗੁਰ ਭਰਮ ਚੁਕਾਇਆ, ਕਹਿ ਨਾਨਕ ਇਹ ਭਰਮ ਖਤਮ ਕਰ ਦਿੱਤਾ। ਹੁਣ ਦੂਸਰਾ ਰਹਾ ਉਹਦਾ ਪਤਾ, ਜਿਹੜਾ ਆਂਸਰ 'ਚ ਆ ਰਿਹਾ ਪਹਿਲੇ ਦੇ, ਜਹਿ ਦੇਖਾਂ ਤੈਂ ਪਿਰਹਿ ਪਾਏ, ਹੈ ਖੋਜਤ ਚਰਿਓ ਦੇਖਿਓ ਪਿਰ ਜਾਈ। ਮੈਂ ਖੋਜਦਾ ਰੱਬ ਨੂੰ ਲੱਭ ਰਿਹਾ, ਬਾਣੀ 'ਚ ਕਿੱਥੇ ਮਹਾਰਾਜ ਜ਼ਿਕਰ ਕਰਦੇ ਭਟਕਿਆ ਜਨਾ ਜੰਗਲਾਂ ਵੇਲਿਆਂ ਦੇ ਵਿੱਚ? ਨਾ ਨਾ ਨਾ, ਸੱਚ ਹੈ ਜਹਿ ਦੇਖਾਂ ਤੈਂ ਪਿਰਹਿ ਪਾਈ। ਫਿਰ ਕਿਤੇ ਦੂਰ ਥੋੜ੍ਹਾ ਦਾ, ਜ਼ਰੇ ਜ਼ਰੇ 'ਚ ਮੌਜੂਦ ਆ, ਹਰ ਜਗ੍ਹਾ 'ਤੇ ਉਹਦੀ ਮੁਯੱਸਰਤਾ ਹੈਗੀ ਹੈ। ਖੋਲਿਓ ਕਪਾਟ ਤਾਂ ਮਨ ਠਹਿਰਾਈ, ਪਰ ਇਹ ਮਨ ਠਹਿਰਦਾ ਉਦੋਂ ਹੈ ਜਦੋਂ ਕਪਾਟ ਖੁੱਲ੍ਹ ਜਾਂਦੇ ਨੇ। ਕਪਾਟ ਮੀਨ ਦਰਵਾਜ਼ੇ, ਡੋਰ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਨੂੰ ਕਿਹਾ ਜਾਏ ਕਿ ਜਿਹੜਾ ਗੇਟਵੇ ਆਫ ਸੈਲਵੇਸ਼ਨ ਆ, ਜਿਹੜਾ ਮੁਕਤੀ ਦਾ ਅਸਲ ਦੁਆਰ ਆ, ਜਿਹੜੀ ਅੰਦਰ ਦੀ ਸਾਡੀ ਅਧਿਆਤਮਿਕ ਤਲ ਦੇ ਉੱਤੇ ਉਹ ਬੈਟਰਮੈਂਟ ਵਾਲਾ ਬੂਹਾ ਆ, ਜਦੋਂ ਕਰਤਾਰ ਆਪ ਖੋਲ੍ਹ ਦਿੰਦਾ ਆ, ਫਿਰ ਸਾਡੀ ਸਾਂਝ ਉਸ ਪਰਿਪੂਰਨ ਹਸਤੀ ਨਾਲ ਹੋ ਸਕਦੀ ਹੈਗੀ ਹੈ। ਇੰਨੀਆਂ ਕੁ ਬੇਨਤੀਆਂ ਨਾਲ ਖਿਮਾ, ਕੋਵਿਡ-19 ਦੇ ਇਸ ਇਨਵਾਇਰਮੈਂਟ 'ਚੋਂ ਜਾ ਰਹੇ ਹਾਂ। ਰੋਜ਼ਮਰਾ ਹਾਲਾਤ ਡੈਫੀਨੇਟਲੀ ਠੀਕ ਹੋ ਰਹੇ ਨੇ, ਸੁਧਰ ਰਹੇ ਨੇ। ਮਾਲਕ ਦੇ ਚਰਨਾਂ 'ਚ ਅਰਦਾਸ ਹੈ, ਮਾਲਕ ਸਾਨੂੰ ਤੌਫੀਕੀਅਤ ਦੇਵੇ, ਸਮੁੱਚੀ ਮਾਨਵਤਾ ਨੂੰ ਸ਼ਫਾ ਦੇਵੇ, ਅਤੇ ਅਸੀਂ ਇਸ ਸਾਰੇ ਤੋਂ ਚੰਗਾ ਸਿੱਖ ਕੇ, ਚੰਗੇ ਮਨੁੱਖ ਬਣ ਕੇ, ਅਤੇ ਚੰਗਿਆਈਆਂ ਅੱਛਿਆਈਆਂ ਵਰਤਣ ਵਾਲੇ, ਵੰਡਣ ਵਾਲੇ ਉਸ ਰੂਪ ਵਿੱਚ ਬਣ ਕੇ ਉੱਭਰ ਸਕੀਏ। ਇਹੋ ਜਿਹੀ ਜਿਹੜੀ ਹੈ ਨਵਾਜਿਸ਼, ਉਹ ਸਾਡੇ ਸਾਰਿਆਂ 'ਤੇ ਰੱਖੇ, ਸਾਡੇ ਸਾਰਿਆਂ ਨੂੰ ਬਖਸ਼ੇ, ਇਹੀ ਦਿਲੀ ਅਰਦਾਸ ਹੈ। ਅੱਜ ਵਾਸਤੇ ਸਮਾਂ ਸਮਾਪਤ ਹੈ, ਅਗਲਾ ਪ੍ਰੋਗਰਾਮ ਸਿਮਰਨ ਦਾ ਹੈ। ਗੁਰਮੁਖ ਪਿਆਰੇ ਸੱਜਣ ਆ ਗਏ ਨੇ, ਉਹ ਤੁਹਾਨੂੰ ਸੇਵਾ ਕਰਨਗੇ ਉਹ ਸਾਰੇ ਰੂਪ ਦੇ 'ਚ। ਮੈਨੂੰ ਇਜਾਜ਼ਤ ਦੇਣੀ, ਕਹਿ ਦੇਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।